सारे साथियों का धन्यवाद, क्योंकि लगातार जदों तक संयुक्त मोर्चे वालों किसानों की एजीटेशन चल रही है, तुहाडे सहयोग के नाल बड़ा सानू सहयोग मिल रहा है, इस मोर्चे नू बल मिल रहा तुहाडी प्रेस दे राही। अज पंजाब दीआं 32 किसान जथेबंदियां दी मीटिंग होई है, उहदे विच असीं कुछ फैसले कीते है जां कुछ पहले फैसले लए होए ने जिहड़े उन्हां फैसलियां नू कामयाब करन लई उहदी होर व्याख्या कीती है। जिथों तक है 18 तरीक का सारे देश दे विच 4 घंटे लई 12 तो लैके 4 बजे तक ट्रेना रोकण का फैसला है। केंद्र की सरकार खास तौर पर पार्लीमेंट दे विच साडे खेतीबाड़ी मंत्री ने कहा कि एक स्टेट का यह मोर्चा भाव वो कहण का पंजाब नाल सीमित करते हैं, असी जो पहले एक्शन किए हैं सारे देश लागू होए हैं, कल जिहड़ा 18 तरीक का एक्शन होना है उन्हें बचारिया रिपोर्टा लैके सारे देश दे विच वड्डी पद्धर दे उत्ते इह 4 घंटे लई रेला रोकनी है और उहदी तैयारी वड्डी पद्धर ते हो रही है। सरकार नूं अहसास होना है कल्ले पंजाब दा हरियाणे दा मोर्चा नहीं सारे देश दा मोर्चा है, इस लई 18 तरीक नूं जिस तरह साडा कल और दूसरे अपने अज सर छोटू राम जी दी जयंती नूं मनाया गया सारे देश दे विच मना रहे हैं, जिन्हां ने किसानां लई ओह कानून बनाए जिहे दे कानूनां लई असीं हुण लड़ रहे हैं, सारे जीवन दे विच किसानां नूं जमीनां दे जायदाद मालक बनाउण लई कर्जा माफी दे उत्ते कुरकी किसानां दी जमीन दी डंगरां दी ते घरां दी रोकण लई ओह कानून बनाए अंग्रेज सरकार दे खिलाफ लड़के, और इत्थे साडी ओह सरकार जिहड़ी साडी जमीन नूं परोस के उन्हां कारपोरेट घराणां नूं दे रही है, उन्हां दी उस एजीटेशन नूं असीं तेज करन लई 18 तरीक नूं सारे देश दे विच 4 घंटे लई जो रेल रोकण दा सद्दा दित्ता गया उहनूं विचारिया है, वड्डी पद्धर ते उह कामयाब होणा है, तैयारियां हो रही हैं, सरकार लई उह चैलेंज बनना है कि देश दे विच सारे देशां दे विच चाहे उह पंजाब है, हरियाणा है, राजस्थान है, उत्तराखंड है, मध्य प्रदेश है, यूपी है, ये चाहे कश्म अपना त्रिपुरा हैगा, बंगाल हैगा, इन्हां सारियां उड़ीसा सारियां स्टेटां दे विच कामयाब होना है। इस तरह दूसरे तौर पर 26 जनवरी नूं साडे किसान बहुत सारे सरकार वालों 29 तरीक नूं गिरफ्तार किए गए, असीं उन्हां दी गिरफ्तारी की पैरवाई करन लई लीगल सैल बनाया सी, साडे वकील साहबान उहदी पैरवाई कर रहे सी संयुक्त मोर्चे की अगवाई दे विच, उह 44 जो FIR सरकार वालों कट्टियां गईआं उन्हां 14 दे विच 122 दे लगभग किसानां नूं गिरफ्तार कीता है, 10 दीआं जमानतां हो चुकियां, 5 दी जमानतां जलाई सी उहदी हजे रिपोर्ट है, शायद उह वी जमानत हो जाए। इस तरीके नाल जिथे उह जेल च बैठे हैं साथी उन्हां नूं मिल के जिस भी चीज़ की लोड़ है किसी चीज़ की कपड़े की आर्थिक तौर पर कोई भी वह साडे वकील मुहैया करा रहे हैं संयुक्त मोर्चे वालों, और सरकार नूं एक अपील की है कि जिहड़े वख-वख जेलां च है वह तिहाड़ जेल च इकट्ठे कर देण तां कि उन्हां किसानां नूं सानूं मिलना सौखा रहे। असीं तुहाडे मीडिया राहीं पंजाब हरियाणा राजस्थान के उन्हां किसानां दे परिवारां नूं जिवें पहलां भी बेनती की है हुण फिर अपील करदे हां, जे कोई किसान परिवार साडे तक संपर्क नहीं कर सकिया वह संपर्क करे, साडे उस एजीटेशन के दौरान मोर्चे साथी गए हैं, असी हर तरह की पैरवी कर रहे हैं, उन्होंने केस लड़ने हैं, फ्री लड़ने हैं, साडी जिम्मेवारी बनती है, उस जिम्मेवारी नूं असी चक रहे हैं। इस तरह इस 18 तरीक नूं कामयाब करन लई और संयुक्त मोर्चे का जो इत्थे अपना बार्डरां दे उत्ते मोर्चा लग्या है इस दी गिणती नूं लगातार वधाउण लई जां पंजाब दे विच कुछ कानफ्रेंसां कीतियां जा रहियां सी असी उन्हां नूं कैंसल करके फैसला कीता है भी जे सानूं लोड़ पऊगी कानफ्रेंसां करन दी उह संयुक्त अपने इस पंजाब दीआं जथेबंदियां च विचार के अगलियां कानफ्रेंसां करांगे, विचार के साडा सारिआं दा हुण केंद्र जिहड़ा ध्यान हैगा पंजाब दे विचों वड्डी गिणती च इत्थे लै के आउणा किसानां नूं
और सरकार दे जो इस तरह के विचार आ रहे हैं कि मोर्चा गिनती घट रही है जां एक स्टेट दा है, मुड़ के किसान वड्डी पद्धर ते तैयार हो रहे हैं, पिंडा चो फैसले किए जा रहे हैं, चाहे वह पंचायतां रल के कर रही हैं, चाहे नौजवान क्लब करते हैं, धार्मिक स्थानों तो हो रहा है, सारा पिंड कट्ठा करके पिंड दे विचों आर्थिक तौर पर पैसे कट्ठे करके सांझे वहीकल आ रहे हैं, धड़ेबंदियां खत्म कर रहे हैं कि साडा सांझा यह कार्ज है, चाहे असी किसे विचार दे आ कट्ठे होके पिंडा चो साथी आ रहे हैं, असी उन्हां नूं फिर सद्दा दिंदे आ कि जो कानफ्रेंसां ने इत्थों विचार के करन दी लोड़ है वह करांगे, पर सारा ध्यान है जिहड़ा केंद्र ते इत्थों वल कीता जावे। अगली गल है साथी बूटा सिंह जी करनगे। एक तो स्पष्ट नहीं होया, रह गई थोड़ी जी गल, पंजाब दे विच कई महापंचायतां हो रही हैं, उन्हां दे ऐलान हो चुके हैं। असीं समझदे हां कि पंजाब दे विच टोल प्लाजां ते मौलां दे अगे रेलवे पार्कां दे विच ते जां बीजेपी दे जिहड़े लीडर है उन्हां दे घर अगे धरने चल रहे आ, पंजाब दे विच मोर्चे जिवें असीं छड के आए सी उवें चल रहे आ। असीं समझदे हां कि जिहड़ियां अजिहियां महापंचायतां हो रहियां पंजाब दे विच उन्हां दी लोड़ नहीं है, अगर जे कदे सानूं लोड़ लगेगी तां इत्थों असीं ब्यौतबंदी करके उन्हां दा ऐलान करांगे, ਉਹ ਮਾਝੇ 'ਚ ਕਰ ਲਈਏ, ਦੁਆਬੇ 'ਚ ਕਰ ਲਈਏ, ਮਾਲਵੇ 'ਚ ਕਰ ਲਈਏ। ਇੱਕ ਵਾਰੀ ਜਿਹੜੀਆਂ ਮਹਾਂ ਪੰਚਾਇਤਾਂ ਦਾ ਐਲਾਨ ਹੋਇਆ ਅਸੀਂ ਸਮਝੋ ਅੱਜ 32 ਕਿਸਾਨ ਜਥੇਬੰਦੀਆਂ ਵੱਲੋਂ ਉਹਨਾਂ ਨੂੰ ਰੱਦ ਕਰਦੇ ਹਾਂ ਕਿ ਉਹ ਨਹੀਂ ਹੋਣਗੀਆਂ, ਕਿਉਂਕਿ 18 ਤਰੀਕ ਦਾ ਜਿਹੜਾ ਪ੍ਰੋਗਰਾਮ ਹੈ ਉਹ ਸਿਰ 'ਤੇ ਖੜ੍ਹਾ, ਉਹਨੂੰ ਸਫਲ ਬਣਾਉਣਾ, ਅਤੇ ਦਿੱਲੀ ਮੋਰਚੇ ਨੂੰ ਜਿਵੇਂ 26 ਤਰੀਕ ਤੋਂ ਪਹਿਲਾਂ ਸੀ ਉਹਨਾਂ ਲੀਹਾਂ 'ਤੇ ਲੈ ਕੇ ਆਉਣਾ। ਇਸ ਕਰਕੇ ਪਹਿਲੀ ਗੱਲ ਤਾਂ ਅਸੀਂ ਉਹ ਜਿਹੜੀਆਂ ਕਾਨਫਰੰਸਾਂ ਜਿੰਨਾ ਵੀ ਜਥੇਬੰਦੀਆਂ ਨੇ ਰੱਖੀਆਂ ਹੈ, ਜਿਨ੍ਹਾਂ ਪੰਚਾਇਤਾਂ ਨੇ ਰੱਖੀਆਂ ਹੈ, ਉਹਨਾਂ ਨੂੰ ਅਪੀਲ ਕਰਦੇ ਹਾਂ ਅੱਜ ਦੀ ਪ੍ਰੈਸ ਕਾਨਫਰੰਸ ਰਾਹੀਂ ਕਿ ਉਹ ਜਿਹੜੀਆਂ ਮਹਾਂਪੰਚਾਇਤਾਂ ਰੱਖੀਆਂ ਹੋਈਆਂ ਉਹ ਨਾ ਕੀਤੀਆਂ ਜਾਣ। ਦੂਸਰੀ ਗੱਲ ਕਿ ਜੋ ਪੰਜਾਬ ਭਾਰਤ ਸਰਕਾਰ ਦੇ ਨਾਲ 26-23 ਤਰੀਕ ਤੋਂ ਲੈ ਕੇ ਡੈਡਲੌਕ ਗੱਲਬਾਤ ਦਾ ਆਇਆ ਹੋਇਆ ਉਹ ਜਿਉਂ ਦੀ ਤਿਉਂ ਚੱਲ ਰਿਹਾ, ਅਸੀਂ ਆਪਣੇ ਮੋਰਚੇ ਨੂੰ ਕਾਮਯਾਬ ਕਰਨ ਦੇ ਲਈ ਜਿੱਥੇ ਇੱਕ ਡੈਡਲੌਕ ਆਇਆ ਹੋਇਆ, ਦੂਸਰੇ ਪਾਸੇ ਜਿਹੜਾ ਮੌਸਮ ਬਦਲ ਗਿਆ ਉਹ ਮੌਸਮ ਬਦਲਣ ਦੇ ਨਾਲ ਅਸੀਂ ਨਵੇਂ ਸਿਰੇ ਤੋਂ ਤਿਆਰੀਆਂ ਕਰ ਰਹੇ ਹਾਂ ਕਿ ਜਿਹੜੀਆਂ ਸਿਆਲ ਵਾਲੀਆਂ ਸਰਗਰਮੀਆਂ ਸੀ ਉਹਨਾਂ ਨੂੰ ਛੱਡ ਕੇ ਸਾਰੇ ਮਤਲਬ ਜਿੱਥੇ ਵੀ ਸਾਡੇ ਲੰਗਰ ਲੱਗੇ ਹੋਏ ਆ, ਜਿੱਥੇ ਤੱਕ ਬਾਰਡਰਾਂ 'ਤੇ ਅਸੀਂ ਬੈਠੇ ਹਾਂ ਉੱਥੇ ਬਿਜਲੀ ਪਾਣੀ ਦਾ ਪ੍ਰਬੰਧ, ਪਾਣੀ ਦੀਆਂ ਮੋਟਰਾਂ ਲਗਾਉਣ ਦਾ ਇੰਤਜ਼ਾਮ ਕੀਤਾ, ਅਸੀਂ ਪੱਖੇ ਲਗਾਉਣ ਦਾ ਇੰਤਜ਼ਾਮ ਕੀਤਾ, ਕੂਲਰ ਲਗਾਉਣ ਦਾ ਇੰਤਜ਼ਾਮ ਕੀਤਾ, ਤਾਂ ਕਿ ਮੱਛਰ ਦੇ ਵਿੱਚ ਟਰਾਲੀਆਂ ਦੇ ਵਿੱਚੋਂ ਸਾਨੂੰ ਹੁਣ ਬਾਹਰ ਆਉਣਾ ਪੈਣਾ। ਅਸੀਂ ਤੰਬੂਆਂ ਦਾ ਇੰਤਜ਼ਾਮ ਕਰ ਰਹੇ ਹਾਂ, ਲੰਬੇ ਜੇਰੇ ਦੇ ਨਾਲ ਲੰਬੀ ਲੜਾਈ ਖਾਸ ਕਰਕੇ ਧਿਆਨ 'ਚ ਰੱਖ ਕੇ ਜਿਹੜਾ ਮੂਹਰੇ ਹਾੜੀ ਦਾ ਸੀਜ਼ਨ ਆ ਰਿਹਾ ਉਹਨੂੰ ਵੀ ਧਿਆਨ ਦੇ ਵਿੱਚ ਰੱਖ ਕੇ ਪੂਰੀ ਅਸੀਂ ਜਿਹੜੀ ਬਿਉਂਤਬੰਦੀ ਹੈ ਉਹਦੀ ਬਣਾ ਚੁੱਕੇ ਹਾਂ। ਇਹ ਜਿਹੜਾ ਮੋਰਚਾ ਇਹ ਲੰਬਾ ਸਮਾਂ ਚੱਲਣ ਦੇ ਲਈ ਉਹਦੀਆਂ ਤਿਆਰੀਆਂ ਪੂਰੀਆਂ ਕਰ ਲਈਆਂ। ਇਹ ਜਿਹੜਾ ਗਮਰਾਹ ਕੋਲ ਪ੍ਰਚਾਰ ਹੈ ਕਿ ਮੋਰਚਾ ਪਿੱਛੇ ਹਟ ਰਿਹਾ ਜਾਂ ਇਹਦੇ ਵਿੱਚ ਗਿਣਤੀ ਘੱਟ ਰਹੀ ਹੈ, ਜਿਸ ਦਿਨ ਅਸੀਂ 26 ਤਰੀਕ ਨੂੰ ਜਿੰਨੀਆਂ ਟਰਾਲੀਆਂ ਟਰੈਕਟਰ ਲੈ ਕੇ ਆਏ ਸੀ ਉਨੀਆਂ ਹੀ ਟਰੈਕਟਰ ਟਰਾਲੀਆਂ ਸਾਡੀ ਗਿਣਤੀ ਦੇ ਵਿੱਚ ਅਸੀਂ ਕਰ ਚੁੱਕੇ ਹਾਂ, ਉਨੀਆਂ ਹੀ ਖੜੀਆਂ। ਸਾਰੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਮੀਟਿੰਗਾਂ ਕਰਵਾ ਕੇ ਜਿਹੜੀ ਅਗਲੀ ਲੰਬੀ ਬਿਉਂਤਬੰਦੀ ਹੈ ਉਹਦੀ ਤਿਆਰੀ ਕਰਵਾ ਰਹੇ। ਸਾਥੀ ਬਲਦੇਵ ਸਿੰਘ ਨਿਹਾਲਗੜ੍ਹ ਅਗਲੀ ਗੱਲ ਕਰਨਗੇ। ਮੇਰੇ ਬਹੁਤ ਹੀ ਸਤਿਕਾਰਯੋਗ ਮੀਡੀਆ ਵਾਲੇ ਸਾਥੀ, ਉਹ ਥੋੜ੍ਹਾ ਉੱਚੀ ਸਾਡੇ ਜਿਹੜਾ ਪ੍ਰੋਗਰਾਮ ਮੇਰੇ ਤੋਂ ਪਹਿਲਾਂ ਸਾਥੀਆਂ ਨੇ ਦੱਸਿਆ, ਸਾਡੀ ਸਭ ਤੋਂ ਵੱਡੀ ਪਹਿਲ ਅੱਜ 18 ਤਰੀਕ ਦਾ ਜਿਹੜਾ ਰੇਲ ਰੋਕੋ ਪ੍ਰੋਗਰਾਮ ਹੈ ਉਹਨੂੰ ਸਫਲ ਕਰਨ ਦੀ ਹੈ, ਔਰ ਉਹਦੇ ਵਿੱਚ ਅਸੀਂ ਨੇ ਜੋ ਅੱਜ ਦੀ ਮੀਟਿੰਗ 'ਚ ਮਹਿਸੂਸ ਕੀਤਾ, ਪੰਜਾਬ ਹਰਿਆਣੇ ਤੋਂ ਤਾਂ ਸਾਡਾ ਕੋਈ ਐਡੀ ਵੱਡੀ ਪ੍ਰੋਬਲਮ ਹੈ ਨਹੀਂ ਇਹਦੇ ਬਾਰੇ 'ਚ। ਅਸੀਂ ਸਾਰੇ ਹਿੰਦੁਸਤਾਨ ਦੇ ਵਿੱਚ ਜਿਵੇਂ ਬੱਸਾਂ ਦਾ ਚੱਕਾ ਜਾਮ ਕੀਤਾ, ਰੋਡ ਜਾਮ ਕੀਤੇ ਸੀਗੇ, ਉਦੋਂ ਵੀ ਤਕੜਾ ਜਿਹੜਾ ਹੁਣ ਦੇਖਣ ਨੂੰ ਮਿਲੂ ਸਾਰੇ ਹਿੰਦੁਸਤਾਨ ਦੇ ਵਿੱਚ, ਦੱਖਣ ਦੇ 5-6 ਸੂਬਿਆਂ ਦੇ ਵਿੱਚ, ਜਿਹੜਾ ਉੱਤਰੀ ਰੀਜਨ ਹੈ ਸਾਡਾ ਹਿੰਦੀ ਰੀਜਨ, ਇਹਦੇ ਵਿੱਚ ਅਸੀਂ ਵੱਡੀ ਸਫਲਤਾ ਇਹਨਾਂ ਦਿਨਾਂ 'ਚ ਪ੍ਰਾਪਤ ਕਰ ਰਹੇ ਹਾਂ, ਔਰ ਬੰਗਾਲ ਦੀ ਖਾੜੀ ਤੱਕ ਅਸੀਂ ਮਤਲਬ ਇਹ ਜਿਹੜਾ ਸਾਡਾ ਪ੍ਰੋਗਰਾਮ ਹੈ ਸਫਲ ਹੋਣਾ, ਇਹਦੇ 'ਚ ਕੋਈ ਦੌਰ ਆਇਆ ਨਹੀਂ ਹੈਗਾ। ਔਰ ਇਹ ਸਰਕਾਰ ਨੂੰ ਅਸੀਂ ਦੱਸ ਦੇਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਡੈਡਲੌਕ ਹੁਣ ਸਰਕਾਰ ਦਾ ਪਿਛਲੇ ਲੰਮੇ 22 ਤਰੀਕ ਤੋਂ ਪਿਛਲੀ ਤੋਂ ਚੱਲਿਆ ਆ ਰਿਹਾ, ਇਹ ਜ਼ਰੂਰ ਤੋੜੂਗਾ, ਸਰਕਾਰ ਦੀ ਮਜਬੂਰੀ ਬਣ ਜੂਗੀ। ਔਰ ਇਹਦੇ ਸੰਬੰਧ ਦੇ ਵਿੱਚ ਸਾਡੀ ਅਗਲੀ ਰਣਨੀਤੀ ਇਹ ਹੈ ਕਿ ਜਿਹੜਾ ਅਸੀਂ 3 ਮਹੀਨਿਆਂ ਦਾ ਪ੍ਰੋਗਰਾਮ 26 ਜਿਹੜਾ ਫਰਵਰੀ ਨੂੰ ਪੂਰਾ ਹੋਣ ਜਾ ਰਹੇ ਨੇ 3 ਮਹੀਨੇ, ਉਹ 'ਤੇ ਸਪੈਸ਼ਲ ਪ੍ਰੋਗਰਾਮ ਵੀ ਕਰਾਂਗੇ ਔਰ ਹੋਕਾ ਵੀ ਦੇਵਾਂਗੇ ਸਾਰੇ ਦੇਸ਼ ਵਾਸੀਆਂ ਨੂੰ ਕਿ ਆਪਣੇ ਜਿਹੜੇ ਮੋਰਚੇ ਨੇ ਉਹਨਾਂ ਨੂੰ ਪੂਰੀ ਤਰ੍ਹਾਂ ਮੱਲੋ, ਬਿਜਲੀ ਪਾਣੀ ਦੀਆਂ ਸਹੂਲਤਾਂ ਦਾ ਪ੍ਰਬੰਧ ਮੌਸਮ ਦੇ ਬਦਲ ਨਾਲ ਜਿਹੜਾ ਸਾਰਾ ਕੁਛ ਅਸੀਂ ਵੱਡੀ ਪੱਧਰ 'ਤੇ ਕਰਨ ਜਾ ਰਹੇ ਹਾਂ। ਔਰ ਉਹਦੇ ਵਿੱਚ ਜਿਹੜਾ ਹੈਗਾ ਅੱਜ ਦੀ ਜਿਹੜੀ ਸਥਿਤੀ ਹੈ, ਕਿਉਂਕਿ ਲੱਗਦਾ ਸਾਥੀ ਕੁਛ ਆਉਂਦੇ ਵੀ ਨੇ ਕੁਛ ਜਾਂਦੇ ਨੇ,
वह जोड़े कई बार सा जो सारे करते हो साडा जोड़ा है जोड़ा विरोधी मीडिया वो प्रचार करता भी साथी जा रहे जाद्या दिखाऊँ जोड़ा रेलों से बहादुरगढ़ के स्टेशन से नरेला के स्टेशन से ज बसा राही अपने साधना राही लोग इतने पहुँच रहे हैं कोई गल नहीं हो रही इस करके कोई ये कमी नहीं आ रही ये जरूर होएगा और असी जोड़े साडे पंजाब दे विच खास करके क्योंकि अज की जी मीटिंग है बत्ती किसान जथेबंदियां दी है पंजाब दे विच असी सारे साडे हितैषियां नूं किसान वीरां नूं होर जो भी लोग साडे सारे समर्थन ते उन्हां नूं बेनती करदे आ कि जिहड़ा भी प्रोग्राम रखना है आने वाले समय दे विच उह साडा जथेबंदियां नाल तालमेल करके रखा जाए इत्थे पास किया जाऊगा और उहदी जदों लोड समझी जाऊगी उदों ही किया जाऊ करी महत्वपूर्ण प्रोग्राम जिहड़े साडे देश पद्धर दे ने उहनां दे विच तां कि खल ना पवे सो ये बहुत सानू पूरी आस है कि जो 18 का प्रोग्राम भी सफल होगा और आने वाले दिनों में बड़ी पद्धर से लोग दोबारा इस मोर्चा के शामिल भैन जी बीबी रमिंदर कौर कार्योग मीडिया सानू सत श्री अकाल साडा आने वाले दिनों के प्रोग्राम 27 तरीक न गुरु रविदास जी की जयंती है गुरु रविदास जयंती है जी असं इतने बहुत वधिया शरदा नाल भरपूर सारे साथ दे के मनावांगे सारा एकजुट है ये सारे ही जिहड़े अपना गाजीपुर हैगा पलवाला सारे बार्डर से मनाई जाऊगी एक होर कहना चाहते हैं जिहड़ा साडे अपना नोटिस आ रहा पिंडां दे विच पिछे पंजाब दे विच होर किते भी जगह मुंडिया नूं सीधे आ रहे उन्हां तक असं इतों आवाज़ पहुँचाउणा चाहते हैं कोई भी जाके सीधा पुलिस स्टेशन ना पहुंचे उस तो पहला इतने किसी भी जत्थेबंदी नाल जा किसी भी वकील नाल मतलब गलबात की जाए वो असी बेनती करते हैं भी कल कोई एवं किस तरह की घटना भी हो सकती साढ़े नोटिस लिया जाए रजेंद्र सिंह जी दीप सिंह वाला सत्कारयोग दोस्तों जिहड़ा एक इंप्रैशन बन रहा सीगा कि भी जिहड़ियां पंजाब दे विच महापंचायतां हो रही की ढोल दिल्ली तो पंजाब वापस लिजाया जा रहा असी वो इंप्रैशन दूर करने वास्ते जी फौरी मीटिंग की हैगी कि एक लम्मा जदोजहद करके एक लम्मी कंपेन चला के तो बहुत सारे एक्शन दे के असी ढोल नू दिल्ली लैके आए हैं सिंघू ते टिकरी दे जिहड़े मोर्चे आ जदों ये लगे आ उस तो बाद इस ढोल की चर्चा पूरी दुनिया च हुई है दुनिया पद्धर का ढोल ते देश पद्धर का ढोल बनिया जेड़े सूबिया विच लेट सरगर्मी शुरू हुई आ उत्थे जे कोई सरगर्मी करता ते उन्हां सूबे दीआं जथेबंदियां दा मामला पर पंजाब दे विच कोई चेतन करन दी लोड़ आ लोकां नूं जां मतलब ये लोग चेतन हो चुके आ लगातार मोर्चे चल रहे हैगे आ ते कोई ये कहे भी मैं तां फरीदकोट सीगी कानफ्रेंस फिरोजपुर सी कानफ्रेंस इत्थे हाजरी लवा ली आ भी चल दिल्ली तो सर जूगा इस करके असीं नहीं चाहुंदे कि इंप्रैशन बने इस करके मुख केंद्र जिहड़ा ढोल दा ओ साडे ए जिहड़े मोर्चे आ इस करके ओ महां जिहड़ियां महापंचायतां नाम ते हो रहा सीगा उहनूं असीं रद्द करदे आ जे लोड़ होई तां पंजाब दीआं जथेबंदियां मीटिंग करके करनगीआं लोकां नूं इही बेनती आ कि साडा जिहड़े मुख मोर्चे हैगे इत्थे वड्डी गिणती च पहुंचो सरदार बूटा सिंह ने जिहड़ी गल कही आ कि हुण आपां पक्खियां दा जनरेटरां दा पानी दा ये सारियां दा असीं प्रबंध करन वाले पासे लग गए आ इस पासे जुड़ जाइए लड़ाई जिहड़ी हैगी आ लंबी आ ते केंद्र लड़ाई दे साडे सिंघू टिकरी गाजीपुर ये रहने चाहिए ते वड्डी गिणती च मोर्चे मजबूत करो बोग सिंह जी मानसा अगली गल ਵਾਰੀ ਖਾਲਸਾ ਵਾਰੀ ਜੀ ਫਤਿਹ ਜਵਾਬ ਸਾਹਿਬ ਜੀ ਨੇ ਫਿਰ ਹੌਸਲਾ ਕੀ ਵਧੇ ਸਾਡਾ ਬਈ ਸੋ ਸਾਥੀਓ ਜਿਹੜਾ ਸਰਕਾਰ ਭਰਮ ਭੁਲੇਖਾ ਪਾਲ ਰਹੀ ਹੈ ਕਿ ਮੌਸਮ ਬਦਲ ਗਿਆ ਮੌਸਮ ਦੇ ਬਦਲਣ ਦੇ ਨਾਲ ਜਿਹੜੀਆਂ ਤਬਦੀਲੀਆਂ ਆਉਣਗੀਆਂ ਸ਼ਾਇਦ ਉਹਨਾਂ ਦਾ ਲਾਹਾ ਲੈ ਸਕੇਗੀ ਸਰਕਾਰ ਪਰ ਉਹ ਬਿਲਕੁਲ ਨਹੀਂ ਕਰਨ ਦੇਵਾਂਗੇ ਕਿਉਂਕਿ ਅਸੀਂ ਪੂਰੀ ਤਿਆਰੀ ਕਰ ਰਹੇ ਹਾਂ ਜਿਵੇਂ ਜਿਵੇਂ ਮੌਸਮ ਬਦਲ ਰਿਹਾ और दूसरी गल जी मैं समझना कि सरकार को यह भी भुलेखा होगा कि अगे कणक का सीजन आ गया शायद जोड़ा किसान है कणक के रुझान चले जाएंगे इस संबंध में असी तैयारियां की हुई ने ट्रैक्टर ट्रालिया साथियों मीटिंगा की उन्होंने पिंड बेनती की है कि जोड़े ट्रैक्टर ट्रालिया इतने खड़िया ने उन्होंने घाटना पूरी होने दी जाए वो जिस तरह उन्होंने लड़ पवे वो जोड़े पिंड ट्रैक्टर ट्रालिया उन्होंने अपना जोड़ा है उन्होंने कार्य करे पूरा उन्होंने विश्वास दवाया कि असी किसी किस्म की कोई घाट नहीं आने देवे जोड़ा सरकार ने इस गल का भुलेखा है कि शायद इतों ट्रैक्टर ट्रालिया चले जाएंगे बिल्कुल नहीं जाएगी बढ़ सकदियां घटने की उम्मीद नहीं हैगी उस तो अगली गल जो सानू मैसेज आ रहे हैं कि नौजवानों ने इस सीजन के लगना है और खास करके साड़िया बीबिया का जोड़ा है सानू मैसेज आए हैं कि नौजवान घर सामभगे अपने फसल सामभगे असी जोड़े बुढ़े बुढ़िया वो आके इस मोर्चे में सामभगे सो साडे हौसले बरकरार ने बुलंद ने
ਤੇ ਸਾਰਾ ਜਿਹੜਾ ਦੇਸ਼ ਹੈ ਉਹ ਸਾਡੇ ਨਾਲ ਖੜਾ ਹੈ, ਉਹ ਨਰ ਨਾਰੀ ਬਾਲ ਬੱਚਾ ਸਭ ਸਾਡੇ ਨਾਲ ਖੜਾ ਹੈ। ਜਿਵੇਂ ਅਸੀਂ ਦੇਖਦੇ ਹਾਂ ਕਿ ਪ੍ਰੈਸ ਵੀ ਸਾਡੇ ਨਾਲ ਖੜੀ ਆ ਵੱਡੀ ਗਿਣਤੀ 'ਤੇ, ਸਾਨੂੰ ਉਲਾਂਭੇ ਵੀ ਦਿੰਦੇ ਆ ਕਿ ਸਾਨੂੰ ਆਉਣ ਨਹੀਂ ਦਿੱਤਾ ਜਾਂਦਾ ਜਾਂ ਕੋਈ ਦਿੱਕਤ ਆਉਂਦੀ ਹੈ, ਤਾਂ ਮਤਲਬ ਜਿਹੜਾ ਹੈਗਾ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਜਦੋਂ ਕੋਈ ਅੰਦੋਲਨ ਚੱਲਦਾ, ਘੋਲ ਚੱਲਦਾ, ਜੰਗ ਚੱਲਦੀ ਹੈ, ਤਾਂ ਉਹਦੇ ਵਿੱਚ ਜ਼ਰੂਰ ਦਿੱਕਤਾਂ ਜ਼ਰੂਰ ਆਉਂਦੀਆਂ ਨੇ, ਪਰ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਆਪਾਂ ਉਹਨਾਂ ਦਿੱਕਤਾਂ ਨੂੰ ਰਲ ਮਿਲ ਕੇ ਦੂਰ ਕਰੀਏ, ਕਿਉਂਕਿ ਸਾਰੇ ਦੇਸ਼ ਦੇ ਸਾਡੇ ਲੋਕਾਂ ਦਾ ਸਾਂਝਾ ਘੋਲ ਹੈ, ਇਹ ਦੁਨੀਆ ਪੱਧਰ ਦੇ ਲੋਕਾਂ ਦਾ ਘੋਲ ਹੈ। ਜੇ ਅਸੀਂ ਕਹਿ ਦਈਏ ਇਕੱਲੇ ਕਿਸਾਨਾਂ ਦਾ ਘੋਲ ਨਹੀਂ, ਤੁਹਾਡਾ ਵੀ ਬਹੁਤ ਵੱਡਾ ਰੋਲ ਹੈ ਅਤੇ ਤੁਹਾਨੂੰ ਆਪਣੇ ਰੋਲ ਨੂੰ ਵੀ ਜਿਹੜਾ ਤੁਸੀਂ ਨਿਭਾ ਰਹੇ ਹੋ ਹੋਰ ਸਿੱਧਤ ਨਾਲ ਨਿਭਾਉਣਾ ਚਾਹੀਦਾ। ਸਰਕਾਰ ਦੇ ਜਿਹੜਾ ਜਬਰ ਦਾ ਜਵਾਬ ਅਸੀਂ ਸਬਰ ਨਾਲ ਦੇਵਾਂਗੇ ਔਰ ਸ਼ਾਂਤੀ ਨਾਲ ਦੇਵਾਂਗੇ। ਜਿੰਨਾ ਚਿਰ ਸਾਨੂੰ ਇਹ ਘੋਲ ਲੜਨਾ ਪਿਆ ਸੀ, ਲੜਾਂਗੇ। ਅਸੀਂ ਇਤਿਹਾਸ ਤੋਂ ਸਿੱਖਿਆ ਕਿ ਕਦੇ ਸਰਕਾਰਾਂ ਨੇ ਲੋਕਾਂ ਨੂੰ ਘੇਰੇ ਪਾਏ ਨੇ, ਪਰ ਅੱਜ ਸਰਕਾਰ ਨੂੰ ਲੋਕਾਂ ਨੇ ਘੇਰਾ ਪਾਇਆ ਹੈ। ਅੱਜ ਅਸੀਂ ਇੱਕ ਵਿਲੱਖਣ ਜਿਹੜਾ ਇਤਿਹਾਸ ਰਚਣ ਜਾ ਰਹੇ ਹਾਂ ਔਰ ਤੁਹਾਨੂੰ ਵੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਇਹਦੇ ਵਿੱਚ ਵੱਧ ਤੋਂ ਵੱਧ ਜਿਹੜਾ ਤੁਹਾਡਾ ਯੋਗਦਾਨ ਪਾ ਰਹੇ ਹੋ ਔਰ ਹੋਰ ਅੱਗੇ ਆਸ ਕਰਾਂਗੇ ਪਾਉਂਗੇ। ਧੰਨਵਾਦ। ਡਾਕਟਰ ਸਤਰਾਮ ਸਿੰਘ ਜਨਾਲਾ ਜੀ, ਮੈਂ ਜੀ 32 ਕਿਸਾਨ ਜਥੇਬੰਦੀਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਤਾਂ ਖੁਸ਼ੀਆਂ ਸਾਂਝੀਆਂ ਕਰਦੇ ਹਾਂ, ਵਧਾਈ ਵੀ ਦਿੰਦੇ ਹਾਂ ਕਿ ਜਿਸ ਤਰ੍ਹਾਂ ਕਿਸਾਨ ਟਰੈਕਟਰ ਦੇ ਵਿੱਚ ਖਾਣਾ ਖਾਂਦਾ ਬਹਿੰਦਾ ਉੱਠਦਾ ਵਾ, ਸਾਡੇ ਘਰ ਬਣੇ ਆ, ਤੁਹਾਡਾ ਵੀ ਅੱਜ ਘਰ ਬਣ ਗਿਆ। ਪ੍ਰੈਸ ਕਲੱਬ 'ਚ ਅਸੀਂ ਪਹਿਲੀ ਮੀਟਿੰਗ, ਸੋ ਇਸ ਕਰਕੇ ਸਾਰਿਆਂ ਨੂੰ ਸਾਡੇ ਖੁਸ਼ੀਆਂ ਸਾਂਝੀਆਂ ਕੀਤੀਆਂ। ਬਾਕੀ ਮੈਂ ਕਹਿਣਾ ਚਾਹੁੰਦਾ ਵੀ ਅੱਜ ਅਸੀਂ ਸਰ ਛੋਟੂ ਰਾਮ ਦੀ ਜਿਹੜਾ ਭੋਗ ਮਨਾ ਰਹੇ ਸੀ, ਦਿਨ ਮਨਾ ਰਹੇ ਸੀ, ਉਹਨੂੰ ਸ਼ਰਧਾ ਦੇ ਫੁੱਲ ਭੇਟ। ਸਰ ਛੋਟੂ ਰਾਮ ਨੇ ਆਪਣੇ ਜ਼ਮਾਨੇ ਦੇ ਵਿੱਚ 4-5 ਕੰਮ ਇਹੋ ਜਿਹੇ ਕੀਤੇ ਜਿਹੜੇ ਸਾਨੂੰ ਅੱਜ ਉਹਨਾਂ ਦੀ ਯਾਦ ਵਿੱਚ ਅਸੀਂ ਕਰਕੇ ਵੀ ਆਏ ਹਾਂ। ਪਹਿਲਾਂ ਉਹ ਸ਼ਾਹੂਕਾਰਾਂ ਕੋਲ ਕਿਸਾਨਾਂ ਨੂੰ ਕਰਜ਼ੇ ਦੀ ਨਿਜਾਤ ਦਿਵਾਉਣ ਲਈ ਅਤੇ ਸਰਕਾਰ ਦੀਆਂ ਜਿੰਨੀਆਂ ਜਿਆਦਤੀਆਂ ਅੱਜ ਵੀ ਸਾਡੇ ਨਾਲ ਹੋਣੀਆਂ ਉਹਨਾਂ ਤੋਂ ਨਿਜਾਤ ਪਾਉਣ ਲਈ ਉਹਨਾਂ ਨੇ ਆਇਤ ਕੀਤਾ ਸੀ, ਪ੍ਰੋਗਰਾਮ ਬਣਾਇਆ ਸੀ। ਦੂਸਰਾ ਉਹਨਾਂ ਨੇ ਭ੍ਰਿਸ਼ਟਾਚਾਰ ਕੱਢਣ ਲਈ, ਆਹ ਮੋਦੀ ਦੇ ਸਮੇਂ ਵਿੱਚ 7 ਸਾਲਾਂ 'ਚ 3 ਬੜਾ ਭ੍ਰਿਸ਼ਟਾਚਾਰ ਹੋਇਆ। ਤੀਸਰਾ ਉਹਨਾਂ ਦਾ ਜਿਹੜਾ ਬੜਾ ਅਸੀਂ ਤੁਹਾਡੇ ਨਾਲ ਸਾਂਝੀ, ਹਾਂਜੀ, ਜਿਹੜਾ ਅਸੀਂ ਤੀਸਰੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਹਾਂ ਵੀ ਉਸ ਵੇਲੇ ਉਹਨਾਂ ਨੇ ਧਾਰਮਿਕ ਜਿਹੜੇ ਜਿਹੜਾ ਕੱਟੜਵਾਦ ਸੀ, ਮੂਲਵਾਦ ਸੀ, ਉਹਨੂੰ ਉਹਨਾਂ ਨੇ ਆਪਣੇ ਦੇਸ਼ ਵਿੱਚੋਂ, ਪੰਜਾਬ 'ਚੋਂ ਬਾਹਰ ਕੱਢਣ ਲਈ ਬਹੁਤ ਲੋਕਾਂ ਦੀਆਂ ਮੀਟਿੰਗਾਂ ਕੀਤੀਆਂ, ਜਲਸੇ ਜਲੂਸ ਕੀਤੇ। ਅੱਜ ਵੀ ਸਾਡੇ ਵਿੱਚ 26 ਜਨਵਰੀ ਨੂੰ ਧਾਰਮਿਕ ਮੂਲਵਾਦ ਅਤੇ ਕੱਟੜਪੰਥੀਆਂ ਨੇ ਸਾਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ। ਸੋ ਅੱਜ ਅਸੀਂ ਆਇਤ ਕੀਤਾ ਵਾ ਵੀ ਅਸੀਂ ਵੀ ਉਹਨਾਂ ਦੇ ਪੂਰਨਿਆਂ 'ਤੇ ਚੱਲ ਕੇ ਆਉਣ ਵਾਲੇ ਸਮੇਂ 'ਚ ਅਜਿਹਾ ਨਹੀਂ ਹੋਣ ਦੇਵੇ। ਉਹਨਾਂ ਨੇ ਇਹ ਵੀ ਕਿਹਾ ਸੀ ਵੀ ਜਿਹੜੇ ਪੇਂਡੂ ਲੋਕ ਕਿਸਾਨ ਆ ਉਹਨਾਂ ਨੂੰ ਨੌਕਰੀਆਂ ਵਿੱਚ ਹੋਰ ਥਾਵਾਂ ਦੇ ਉੱਤੇ ਵੱਡੀ ਸਹਾਇਤਾ ਸਰਕਾਰ ਦੇਵੇ। ਨਾਲ ਦੀ ਨਾਲ ਉਹਨਾਂ ਨੇ 5ਵਾਂ ਕੰਮ ਇਹ ਕੀਤਾ ਸੀ, ਇੱਕ ਕਿਸਾਨਾਂ ਦਾ ਵੱਡਾ ਫੰਡ ਬਣਾਇਆ, ਉਹਦੇ ਵਿੱਚੋਂ ਉਹਨਾਂ ਨੇ ਕਿਸਾਨਾਂ ਨੂੰ ਬਹੁਤ ਰਾਹਤਾਂ ਉਹਨਾਂ ਦੇ ਬੱਚਿਆਂ ਨੂੰ ਕਰਾਈਆਂ। ਸੋ ਇਸ ਕਰਕੇ ਅਸੀਂ ਅੱਜ ਫਿਰ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਅਤੇ ਨਾਲ ਹੀ ਆਇਤ ਕਰਦੇ ਹਾਂ ਕਿ ਇਹਨਾਂ ਮੋਰਚਿਆਂ ਦੇ ਉੱਤੇ ਉਹਨਾਂ ਦਾ ਪ੍ਰੋਗਰਾਮ ਲੈ ਕੇ ਅਸੀਂ ਆਉਣ ਵਾਲੇ ਸਮੇਂ ਜਿੱਤ ਪ੍ਰਾਪਤ ਕਰਦੇ ਹਾਂ। ਸਾਥੀ ਜੀ, ਕੋਈ ਸਵਾਲ ਅੱਜ ਦੇ ਜਾਂ ਸਾਡੇ ਮੋਰਚੇ ਨਾਲ ਸੰਬੰਧ ਹੁੰਦਾ ਜੇ ਕਰਨਾ ਕਰ ਲਓ ਕਿ ਨਹੀਂ? ਜਿਹੜਾ ਤੁਸੀਂ ਇਹ ਐਲਾਨ ਕੀਤਾ ਕਿ ਪੰਜਾਬ ਦੇ ਵਿੱਚ ਮਹਾਂਪੰਚਾਇਤਾਂ ਰੋਕਣੀਆਂ ਨੇ, ਕੀ ਉਹ ਇਹ ਸਮਝਿਆ ਜਾਵੇ ਕਿ ਜਥੇਬੰਦੀਆਂ ਨੂੰ ਹੀ ਲੱਗਣ ਲੱਗੇ ਸੀ ਕਿ ਪੰਜਾਬ 'ਚ ਆਗੂ MLA ਬਣ ਚੱਲ ਗਏ, ਮੰਤਰੀ ਬਣ ਤੁਰ ਪਏ, ਉਹ ਰੋਕਣ ਦੀ ਕਵਾਇਦ ਆ ਜਾਂ ਮੋਰਚੇ ਨੂੰ ਲੈ ਕੇ? ਕਿਉਂਕਿ ਅੱਜ 7 ਮੈਂਬਰ ਬੋਲੇ, 7 'ਚੋਂ ਕਿਸੇ ਨੇ ਵੀ 3 ਖੇਤੀ ਕਾਨੂੰਨ ਦੀ ਗੱਲ ਨਹੀਂ ਕੀਤੀ। ਇਹਦਾ ਮਤਲਬ ਤੁਹਾਡੇ ਅੰਦਰ ਖਾਸੀ ਤਾਣੀ ਉਲਝ ਗਈ, ਇਹ ਮੰਨੀਏ? ਨਹੀਂ ਨਹੀਂ, ਇਸ ਤਰ੍ਹਾਂ ਦੀ ਤਾਣੀ ਉਲਝਣ ਵਾਲੀ ਗੱਲ ਨਹੀਂ। ਅਸੀਂ ਕਾਨੂੰਨਾਂ 'ਤੇ ਹਰ ਰੋਜ਼ ਹੀ ਗੱਲ ਕਰਦੇ ਹਾਂ, ਸਟੇਜ 'ਤੇ ਵੀ ਕਰਦੇ ਹਾਂ, ਅੱਜ ਸਰ ਛੋਟੂ ਰਾਮ ਜੀ ਨਾਲ ਜੋੜ ਕੇ ਉਹਨਾਂ 3 ਕਾਨੂੰਨਾਂ ਦੀ ਗੱਲ ਕੀਤੀ ਹੈ। ਅਸੀਂ ਇਹ ਸਮਝਦੇ ਹਾਂ ਵੀ ਉਹ ਤਾਕਤ ਉੱਥੇ ਲਾਉਣ ਦੀ ਬਜਾਏ ਖਰਚਾ ਇੱਥੇ ਕਿਸਾਨਾਂ ਨੂੰ ਲੈ ਕੇ ਆਈਏ। ਉੱਥੇ ਪਹਿਲਾਂ ਲਗਾਤਾਰ ਉੱਥੇ ਜੂਨ ਤੋਂ ਕਾਨਫਰੰਸਾਂ ਕਰਦੇ ਹਾਂ, ਅਸੀਂ ਕਾਨਫਰੰਸਾਂ ਕਰਦੇ ਹਾਂ ਗਾਹਾਂ ਮਹਾਂਪੰਚਾਇਤਾਂ ਦੀਆਂ ਜਿਹੜੀਆਂ ਕਾਨਫਰੰਸਾਂ, ਸਾਡੇ ਕਿੰਨੀਆਂ 32 ਕਿਸਾਨ ਜਥੇਬੰਦੀਆਂ ਕਿੰਨੀਆਂ ਹੋਣੀਆਂ। ਨਾਲ ਇਹ ਵੀ ਕਿਹਾ ਜਿੱਥੇ ਸਾਨੂੰ ਲੋੜ ਹੋਊਗੀ ਤਾਂ ਅਸੀਂ ਇੱਥੇ ਫੈਸਲਾ ਕਰਕੇ ਕਰਾਂਗੇ ਵੱਡੀਆਂ। ਕੱਲ੍ਹ ਵਾਲੀਆਂ ਜਿਹੜੀਆਂ ਹੋਣੀਆਂ ਉਹ ਰੱਦ ਹੋ ਗਈਆਂ, ਇਹ ਹੋ ਗਿਆ ਜੀ? ਕੱਲ੍ਹ ਨੂੰ ਜਿਹੜੀ ਕੋਈ ਵਿਅਕਤੀਗਤ ਜੇ ਕਿਤੇ ਕੋਈ ਹੈਗੀ ਉਹ ਵੱਖਰੀ ਹੈ, ਸੰਯੁਕਤ ਮੋਰਚੇ ਸਾਡੇ ਕਿਸਾਨਾਂ ਦੀਆਂ 32 ਜਥੇਬੰਦੀਆਂ ਵੱਲੋਂ ਨਹੀਂ ਹੋਈ ਜਿਹੜੀ ਜਗਰਾਉਂ ਦੇ ਵਿੱਚ ਹੋਈ ਸੀ। ਹਾਂ, ਸਾਨੂੰ ਜੋ ਪਤਾ ਲੱਗਿਆ ਸੰਯੁਕਤ ਕਿਸਾਨ ਮੋਰਚੇ ਦੀ ਮੋਹਰ ਬਾਅਦ 'ਚ ਜਲਦਬਾਜ਼ੀ 'ਚ ਲੱਗੀ ਸੀ, ਉਹ ਰੱਖ ਲਿਆ ਹੋਇਆ ਸੀ ਪ੍ਰੋਗਰਾਮ, ਰੱਖਿਆ ਆਲਰੇਡੀ ਉਹਦੀਆਂ ਤਿਆਰੀਆਂ ਚੱਲ ਗਈਆਂ। ਬਾਅਦ ਵਿੱਚ ਤੁਹਾਨੂੰ ਬਹੁਤ ਸਾਰੇ ਜਥੇਬੰਦੀਆਂ ਨੂੰ ਜਿਹੜਾ ਪਤਾ ਲੱਗਿਆ ਕਿ ਉੱਥੇ ਕੋਈ ਪ੍ਰੋਗਰਾਮ ਰੱਖਿਆ ਜਾ ਰਿਹਾ, ਇਸ ਤਰ੍ਹਾਂ ਕਿਉਂ ਕੀਤਾ ਜਾ ਰਿਹਾ? ਜਲਦਬਾਜ਼ੀ ਕੀ ਸੀ ਉੱਥੇ ਰੱਖਣ ਦੀ,
ਜਾਂ ਸੰਯੁਕਤ ਮੋਰਚੇ ਦੀ ਮੋਹਰ ਬਾਅਦ ਚ ਕਿਉਂ ਲੱਗਦੀ ਆ, ਭਰੋਸਾ ਕਿਉਂ ਨੀ, ਭਰੋਸੇ ਯੋਗਤਾ ਤੇ ਉਦੋਂ ਸਵਾਲ ਉੱਠਿਆ ਤੁਹਾਡੇ ਅੰਦਰ ਅੰਦਰ ਗੱਲ ਕਰ ਰਿਹਾ। ਕਈ ਲੋਕ ਰਸਤਿਆਂ ਚ ਵਾਪਸ ਆਏ ਕਿ ਤੁਹਾਨੂੰ ਪਤਾ ਲੱਗਿਆ ਕਿ ਉੱਥੇ ਇਸ ਤਰ੍ਹਾਂ ਦਾ ਪਰਸੈਪਸ਼ਨ ਵੱਧ ਰਹੀ ਆ ਪੰਜਾਬ ਦੇ ਵਿੱਚ ਕਿ ਹੁਣ ਕਿਤੇ ਰਾਜਨੀਤਿਕ ਜਿਹੜਾ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ 2022 ਨੂੰ ਲੈ ਕੇ, ਤਾਂ ਬਹੁਤ ਸਾਰੇ ਆਗੂ ਰਸਤੇ ਚ ਮੁੜ ਕੇ ਆਏ, ਕੋਈ ਅਬਾਲੇ ਤੋਂ, ਕੋਈ ਪਾਣੀਪਤ ਤੋਂ। ਦੇਖੋ ਸਾਡੇ ਬੱਤੀਆਂ ਚੋਂ ਕੋਈ ਇਸ ਤਰ੍ਹਾਂ ਦੀ ਗੱਲ ਵੀ ਰਸਤੇ ਚੋਂ ਮੁੜ ਕੇ ਆਇਆ, ਕਾਨਫਰੰਸ ਉਹ ਰੱਖ ਲਈ ਸੀ ਇੱਥੇ ਜਦੋਂ ਗੱਲ ਆਈ ਮੋਰਚੇ ਚ ਉਹਦੇ ਉੱਤੇ ਕਿਹਾ ਗਿਆ ਵੀ ਕੱਲ ਮੁੜ ਕੇ, ਮੇਰੀ ਬੇਨਤੀ ਸੁਣੋ ਵੀ ਕੱਲਿਆਂ ਨੂੰ ਨਹੀਂ ਰੱਖਣੀ ਚਾਹੀਦੀ, ਇੱਥੇ ਫੈਸਲਾ ਕਰਕੇ ਰੱਖਣੀ ਚਾਹੀਦੀ ਸੀ। ਉਹਦੇ ਉੱਤੇ ਫੈਸਲਾ ਹੋ ਗਿਆ ਸੀ ਵੀ ਉਹ ਕਾਨਫਰੰਸ ਕਰਨੀ ਹੈ, ਸਾਰਿਆਂ ਕੰਨੀਓ ਸਾਂਝੀ ਜਾਣੀ ਹੈ। ਜਿੱਥੋਂ ਤੱਕ ਤੁਸੀਂ ਕਿਹਾ ਵੀ ਰਾਜਨੀਤਿਕ ਤੌਰ 'ਤੇ, ਅਸੀਂ ਅੱਜ ਵੀ ਖੜ੍ਹੇ ਹਾਂ 32 ਕਿਸਾਨ ਜਥੇਬੰਦੀਆਂ ਪੰਜਾਬ ਦੇ ਵਿੱਚ, ਠੀਕ ਹੈ ਕੁਛ ਜੇ ਲੋਕ ਰਾਜ ਸੀ ਉਹਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰਨਗੇ, ਅਸੀਂ ਬਿਲਕੁਲ ਨਹੀਂ ਉਠਾਉਣ ਦੇਵਾਂਗੇ। ਅਸੀਂ ਕਿਸਾਨ ਬਣ ਕੇ ਉੱਥੇ ਜੂਨ ਤੋਂ ਲਗਾਤਾਰ ਲੜਦੇ ਰਹੇ ਹਾਂ, ਜੂਨ ਤੋਂ ਕਿਸਾਨ ਬਣ ਕੇ ਇੱਥੇ ਬੈਠੇ ਹਾਂ। ਵਿਚਾਰ ਕਿਸੇ ਦੇ ਹੋ ਸਕਦੇ ਆ, ਕੋਈ ਕਿੱਥੇ ਰਾਜਨੀਤਿਕ ਫਾਇਦਾ ਉਠਾਉਣ ਦੀਆਂ ਕੋਸ਼ਿਸ਼ਾਂ ਕਰ ਸਕਦਾ ਹੋਊਗਾ, ਪਰ ਅਸੀਂ ਨਾ ਉਰੇ ਬੋਲਣ ਦਿੱਤੇ ਹਾਂ ਅਤੇ ਨਾ ਹੀ ਪੰਜਾਬ 'ਚ ਉਹਨਾਂ ਕਾਨਫਰੰਸਾਂ ਸਾਡੇ ਫੈਸਲੇ ਤੋਂ ਬਗੈਰ ਹੋਣਗੀਆਂ। ਲੋਕਾਂ ਦਾ ਹੋ ਸਕਦਾ ਕਿਸੇ ਜਥੇਬੰਦੀ ਨੂੰ ਬਰਨਾਲਾ ਕਰਨ ਇਸ ਜਥੇਬੰਦੀ ਦੇ ਲੀਡਰਾਂ ਨੇ ਵੀ ਜਾਣਾ ਤੈਅ ਕੀਤਾ ਹੋਇਆ ਸੀ, ਉਹਦਾ ਕੀ ਫੈਸਲਾ? ਦੇਖੋ ਇਹ ਤੁਹਾਡੇ, ਅਸੀਂ ਸੁਣੀਆਂ ਤੁਹਾਡੇ ਕੋਲੋਂ ਵੀ ਉਗਰਾਹਾਂ ਕਰ ਰਹੇ ਨੇ, ਉਗਰਾਹਾਂ ਸਾਡੀਆਂ 32 ਦੀ ਜਿਹੜੀ ਜਥੇਬੰਦੀਆਂ ਨੇ ਪੰਜਾਬ ਦੀਆਂ ਉਹ 32 ਦਾ ਹਿੱਸਾ ਨਹੀਂ, ਤਾਲਮੇਲ ਤੌਰ ਤੇ ਸਾਡੇ ਚਾਹੁੰਦੇ ਆ। ਦੇਖੋ ਜੇ ਉਹ ਕਰਦੇ ਆ ਉਹ ਚ ਸਾਡਾ ਕੋਈ ਨੀ ਫੈਸਲਾ ਜਾਊਗਾ ਸਾਥੀ, ਕੋਈ ਨੀ ਕੀਤੀ ਜਾ ਰਹੀ ਜਿਹੜੀ ਇਸ ਤਰ੍ਹਾਂ ਦੀ ਕੀਤੀ ਜਾ ਰਹੀ ਹੈ। ਫੈਸਲਾ ਹੋ ਗਿਆ ਤੇ ਜਿਹੜੀ ਹੈ ਉਗਰਾਹਾਂ ਵਾਲੀ, ਉਹ ਉਗਰਾਹਾਂ ਹੀ ਸਾਡੇ ਇਸ ਮੋਰਚੇ ਦਾ ਹਿੱਸਾ ਨਹੀਂ ਹੈ। ਚੰਡੀਗੜ੍ਹ ਵਾਲੀ ਹੋਊਗੀ, ਉਹ ਤਾਂ ਪੰਜਾਬ ਤੋਂ ਵੱਖਰੀ ਹੋ ਗਈ ਨਾ, ਯੂਟੀ ਆ ਗਈ ਜੀ। ਚੰਡੀਗੜ੍ਹ ਦੇ ਵਿੱਚ ਵੀ ਸੁਣਿਆ ਤੇ ਮਹਾਂ ਪੰਚਾਇਤ ਰੱਖੀ ਜਾ ਰਹੀ ਆ, ਉਹ ਹੋਵੇਗੀ? ਦੇਖੋ ਸਾਰਿਆਂ ਨੂੰ ਮੈਂ ਤੁਹਾਨੂੰ ਪਹਿਲਾਂ ਵੀ ਅਸੀਂ ਕਿਹਾ ਹੈਗਾ ਵੀ ਅਸੀਂ ਹੁਣ ਫੈਸਲਾ ਕਰਿਆ ਇਸ ਕਰਕੇ, ਨਾ ਅਸੀਂ ਕਿਸੇ ਨੂੰ ਰਾਜਨੀਤਿਕ ਉਹਦਾ ਫਾਇਦਾ ਲੈਣ ਦੇਣਾ ਤੁਹਾਡੇ ਵੱਲੋਂ, ਹੁਣ ਜਿਹੜੀ ਰਾਜਨੀਤਿਕ ਤਾਂ ਲੋਕ ਨਹੀਂ, ਅਸੀਂ ਨਹੀਂ ਰੱਖੀ ਹੁਣ ਤੋਂ ਬਾਅਦ ਕੋਈ ਨਹੀਂ ਹੋਏਗੀ, ਅਸੀਂ ਫੈਸਲਾ ਕਰ ਲਿਆ ਅੱਜ ਬੱਤੀਆਂ ਉਸ ਦੇ ਵਿੱਚ, ਜੇ ਲੋੜ ਹੋਊਗੀ 18 ਤੋਂ ਬਾਅਦ 20 ਤੋਂ ਬਾਅਦ ਸਾਨੂੰ ਮਹਿਸੂਸ ਕਰਾਂਗੇ, ਫਿਰ ਅਸੀਂ ਕਰਾਂਗੇ। ਰਾਜਨੀਤਿਕ ਲੋਕ ਤਾਂ ਆਏ ਨਹੀਂ ਗਏ, ਰਾਜਨੀਤਿਕ ਲੋਕ ਤਾਂ ਬਹੁਤ ਦੂਰੀ ਵੱਟ ਗਏ ਆ, ਕੋਈ ਆਪਣਾ ਜਗਰਾਉਂ ਰੈਲੀ ਚ ਵੀ ਨਹੀਂ ਆਏ ਸੀਗੇ ਰਾਜਨੀਤਿਕ ਲੋਕ ਤਾਂ। ਰਾਜਨੀਤਿਕ ਲੋਕਾਂ ਨੂੰ ਵਿੱਚੋਂ ਕਿਉਂ ਝੇੜਿਆ ਜਾ ਰਿਹਾ? ਉਹਨਾਂ ਨਾਲ ਤਾਂ ਬਹੁਤ ਦੂਰੀ ਬਣਾਈ ਹੋਈ ਆ। ਜਗਰਾਵਾਂ ਰੈਲੀ 'ਚ ਕੋਈ ਨਹੀਂ ਪਹੁੰਚਿਆ ਰਾਜਨੀਤਿਕ ਆਗੂ, ਕਿਸੇ ਨੇ ਸਟੇਟਮੈਂਟ ਵੀ ਨਹੀਂ ਦਿੱਤੀ ਗੀ ਆਗੂਆਂ ਦੀ। ਅਸੀਂ ਰਾਜਨੀਤਿਕ ਆਗੂ ਨੇ, ਅਸੀਂ ਤਾਂ 32 ਜਥੇਬੰਦੀਆਂ ਦੀ ਕੋਈ ਗੱਲ ਕਰਦੇ, ਜਿਹੜੇ ਪਾਣੀਪਤ ਅੰਬਾਲੇ ਤੋਂ ਮੁੜ ਕੇ ਆਏ ਆਏ ਨੇ, ਵਾਪਸ ਆਏ ਨੇ, ਤਾਂ ਉਹਨਾਂ ਦੀ ਗੱਲ ਕੀਤੀ ਆ ਜੀ। ਦੇਖੋ ਸਾਡੀ ਜਿਹੜੀ ਕਾਲ ਦਿੱਤੀ ਹੋਈ ਹੈ ਨਾ ਸੰਯੁਕਤ ਮੋਰਚੇ ਵੱਲੋਂ, ਉਹ 18 ਤਰੀਕ ਨੂੰ 12 ਵਜੇ ਤੋਂ ਲੈ ਕੇ 4 ਵਜੇ ਤੱਕ ਰੇਲਾਂ ਦਾ ਚੱਕਾ ਜਾਮਕਾ ਜਾਮਦਾ ਸੀ। ਅਸੀਂ 17 ਤਰੀਕ ਦੀ ਜਿਹੜੀ ਮਹਾਂ ਪੰਚਾਇਤ ਹੋਈ ਉਹਦੇ ਵਿੱਚ ਕਿਉਂ ਉਲਝਾਂਗੇ? ਇਹ ਆਪ ਵਿਹਾਰੀਆਂ ਕਰ ਲੈਣਾ ਜਿਹੜੀਆਂ, ਉਹਨਾਂ ਨੂੰ ਰੋਕਣ ਦੇ ਲਈ ਅਸੀਂ ਇਹ ਐਲਾਨ ਕਰ ਰਹੇ ਹਾਂ। ਸਾਨੂੰ 18 ਤਰੀਕ ਵਾਲਾ ਹੀ ਦੱਸ ਦਿਓ ਕਿ ਜਥੇਬੰਦੀ ਕਿਹਦੀ ਕਿਹਦੀ ਡਿਊਟੀ ਕਿੱਥੇ ਲਾਈ ਆ ਸੀ, ਕਿੱਥੇ ਕਿੱਥੇ ਜਾਓਗੇ ਰੇਲ, ਪ੍ਰੋਗਰਾਮ ਕੀ ਹੈ, ਉਹਦਾ ਪ੍ਰੋਗਰਾਮ ਕੀ ਹੈ, ਜੋ ਵੀ ਦੱਸ ਦਿਓ। ਦੇਖੋ ਸਾਡੇ ਜੋ ਮੋਰਚੇ ਚੱਲਦੇ ਆ 150 ਦਾ ਤਰੀਕ ਚੱਲ ਰਿਹਾ ਪੰਜਾਬ ਦੇ ਵਿੱਚ, ਉੱਥੇ ਲੀਡਰਸ਼ਿਪ ਸਾਡੀ ਹੈਗੀ ਆ, ਕੋਈ ਜ਼ਰੂਰੀ ਨਹੀਂ ਹੈ ਕਿ ਅਸੀਂ ਦਿੱਲੀ ਮੋਰਚਾ ਛੱਡ ਕੇ ਅਸੀਂ ਮਤਲਬ ਉੱਥੇ ਰੇਲ ਰੋਕੀਏ। ਹੈਗੀਆਂ ਸਾਡੀਆਂ 20 ਟੀਮਾਂ ਉੱਥੇ ਜਾ ਕੇ ਉਹ ਕੰਮ ਕਰਨਗੀਆਂ, ਉਹਦੇ 'ਚ ਸਾਂਭਣਗੀਆਂ, ਉਹਦੇ ਪ੍ਰਬੰਧ ਲੱਗੇ ਹੋਏ ਆ, ਵੱਡੇ ਇਕੱਠ ਹੋਏ। ਇਹ ਨਹੀਂ ਫਿਕਰ ਕਿ ਮੈਂ ਨਹੀਂ ਗਿਆ ਤਾਂ ਮੇਰੇ ਬਿਨਾਂ ਮਤਲਬ ਉੱਥੇ ਰੇਲ ਨਹੀਂ ਰੋਕੀ ਜਾਏ। 110 ਆਲਰੇਡੀ ਆ ਸਾਡੀਆਂ ਉੱਥੇ ਟੀਮਾਂ ਬੈਠੀਆਂ ਹਜੇ ਵੀ ਰੇਲਵੇ ਦੇ ਬਾਹਰ ਦੇ ਉੱਤੇ, ਉਹ ਤਿਆਰੀ ਕਰ ਰਹੇ ਆ ਉੱਥੇ ਰੋਕਣਗੇ। 110 ਲੋਕ ਹਾਲੇ ਵੀ ਜਿਹੜੇ ਹੈਗੇ ਨੇ ਉਹ ਜੇਲ੍ਹਾਂ 'ਚ ਬੰਦ ਨੇ। ਹੁਣ ਜਦੋਂ ਸਰਕਾਰ ਨਾਲ ਗੱਲਬਾਤ ਹੋਊਗੀ, ਜਿਹੜਾ ਡੈਡਲੌਕ ਬਣਿਆ ਹੋਇਆ, ਡਾਇਲੌਗ ਵੱਲ ਗੱਲ ਵਧੂਗੀ, ਡਾਇਲੌਗ ਵੱਲ ਜੋ ਗੱਲ ਵਧੂਗੀ, ਆਧਾਰ ਕੀ ਰਹੇਗਾ, ਬਿੱਲ ਪ੍ਰਾਇਓਰਟੀ ਕੀ ਰਹੇਗੀ, ਖੇਤੀ ਕਾਨੂੰਨ ਰਹਿਣਗੇ ਜਾਂ ਉਹ ਨੌਜਵਾਨਾਂ ਦੀ ਗੱਲ ਉਠਾਈ ਜਾਵੇਗੀ, ਉਹ ਨੌਜਵਾਨ ਰਿਹਾ ਕਰੋ, ਇਹ ਤੋਂ ਬਾਅਦ ਗੱਲ ਹੋਵੇਗੀ, ਕਿਉਂਕਿ ਉਹ ਨੌਜਵਾਨ ਵੀ ਤੁਹਾਡੇ ਸੱਦੇ 'ਤੇ ਆਏ ਨਾ ਛੱਪੀ ਦੇ, ਦੋਵਾਂ 'ਚੋਂ ਪਹਿਲ ਕਿਹੜੀ ਰਹੇਗੀ? ਅੱਜ ਵੀ ਖੇਤੀ ਕਾਨੂੰਨ ਰਹਿਣਗੇ ਜਾਂ ਉਹ ਨੌਜਵਾਨਾਂ ਨੂੰ ਛਡਾਉਣਾ ਪਹਿਲ ਰਹੂਗੀ ਜੇ ਸਰਕਾਰ ਦੀ ਦੇਰ ਸਵੇਰ ਕੋਈ ਕਾਲ ਆਉਂਦੀ ਜਾਂ ਆਪਣੇ ਕੇਸ ਵਾਪਸ ਕਰਾ ਕੇ ਮਾਮਲਾ? ਨਹੀਂ, ਦੇਖੋ ਸਾਡੀ ਗੱਲ ਪਹਿਲਾਂ ਵੀ ਜੋ ਸਰਕਾਰ ਨੇ ਇਸ ਦੇ ਦਬਾਅ ਥੱਲੇ ਗੱਲ ਕੋਸ਼ਿਸ਼ ਕਰੀ ਸੀ 26 ਤੋਂ ਬਾਅਦ 29 ਦੇ ਦਰਮਿਆਨ ਕੁਛ ਪੰਜਾਬ ਦੇ ਅਫਸਰਾਂ ਰਾਹੀਂ ਜਾਂ ਕੁਛ ਦੇਸ਼ ਰਾਹੀਂ, ਉਸ ਵੇਲੇ ਸਾਫ਼ ਕਿਹਾ ਸਰਕਾਰ ਦਬਾਅ ਥੱਲੇ ਗੱਲ ਕਰਨਾ ਚਾਹੁੰਦੀ ਹੈ, ਸਾਡੇ ਬੰਦੇ ਜੇਲ੍ਹਾਂ 'ਚ ਨੇ, ਰਸਤ ਸਾਨੂੰ ਘੇਰ ਕੇ ਇੱਟਾਂ ਵੱਟੇ ਮਾਰੇ ਜਾ ਰਹੇ ਨੇ, ਨੈੱਟ ਸਾਡਾ ਬੰਦ ਕਰ ਦਿੱਤਾ, ਪਰਚੇ ਕਰੇ ਨੇ, ਇਸ ਦਬਾਅ ਥੱਲੇ ਗੱਲ ਨਹੀਂ ਕਰਾਂਗੇ ਸਰਕਾਰ ਨੂੰ ਕਿਹਾ। ਜੋ ਜੇਲ੍ਹਾਂ 'ਚ ਬੈਠੇ ਆ ਸਾਡੇ ਬੰਦੇ, ਉਹ ਵੀ ਸਾਡੇ ਇਸ ਕਾਜ ਲਈ ਗਏ ਨੇ ਜੇਲ੍ਹਾਂ 'ਚ ਜਿਹੜੇ ਹੈਗੇ, ਉਹਨਾਂ ਦੀ ਅਸੀਂ ਪੈਰਵਾਈ ਕਰ ਰਹੇ ਹਾਂ, ਉਹਨਾਂ ਨੂੰ ਪੈਰਵਾਈ ਕਰਕੇ ਉਹਨਾਂ ਨੇ ਜੋ ਕਾਨੂੰਨੀ ਕਾਰਵਾਈ ਉਹਦੀ ਕਰਾਂਗੇ। ਜੇ ਗੱਲਬਾਤ ਕਰਨ ਜਾਵਾਂਗੇ, ਗੱਲਬਾਤ ਸਰਕਾਰ ਨਾਲ ਹੋਣੀ ਹੈ ਫੈਸਲੇ ਦੇ ਉੱਤੇ, ਜੇ ਕੋਈ ਇਹਨਾਂ ਤਿੰਨੇ ਕਾਨੂੰਨਾਂ ਨੂੰ ਰੱਦ ਕਰਾ ਕੇ MSP ਦੇ ਕਾਨੂੰਨ ਬਣਨਾ ਹੈ, ਤੇ ਲਾਜ਼ਮੀ ਹੈ ਕਾਨੂੰਨ ਕਰਾਂ ਵੀ ਵਾਪਸ ਹੋ ਜਾਣੇ ਨੇ ਸਾਰੇ ਜਿਹੜੇ ਕੇਸ ਨੇ, ਇਹ ਕੇਸ ਨਹੀਂ ਰਹਿਣੇ ਫਿਰ, ਜੇਕਰ ਸਾਡੀ ਉਸ ਦੇ ਉੱਤੇ ਜਿੱਤ ਹੋ ਜਾਣੀ ਹੈ। ਅਸੀਂ ਜੇ ਗੱਲਬਾਤ ਕਰਾਂਗੇ ਪਹਿਲਾਂ ਤਿੰਨੇ ਕਾਨੂੰਨ ਰੱਦ ਕਰਾ ਕੇ MSP ਤੇ ਹੋਣਾ, ਤੇ ਨਾਲ ਇਹ ਕਾਨੂੰਨ ਵੀ ਰੱਦ ਹੋਣੇ ਹੈਗੇ,
ਤੇ ਮੁੜ ਤੋਂ ਇਹ ਕੇਸ ਤਾਂ ਸਰ ਪੁਲਿਸ ਬਣਾਉਂਦੀ ਆਈ ਤੇ ਜੇ ਉਹਨਾਂ ਕੇਸਾਂ ਦੇ ਉੱਤੇ ਆਪਣੀ ਐਜੀਟੇਸ਼ਨ ਨੂੰ ਖਤਮ ਕਰ ਦਾਂਗੇ ਫਿਰ ਐਜੀਟੇਸ਼ਨ ਦਾ ਕੀ ਹੋਇਆ ਮਤਲਬ ਕਿ ਹੁਣ ਪ੍ਰਾਇਓਰਟੀ ਹਾਲੇ ਵੀ ਕਾਨੂੰਨ ਜਿਹੜੇ ਮੁੰਡੇ ਅੰਦਰ ਆ ਉਹਨੇ ਪ੍ਰਾਇਓਰਟੀ ਜੇ ਸਰਕਾਰ ਨੇ ਕਾਰਵਾਈ ਚੱਲ ਰਹੀ ਹੈ ਜੀ ਉਹਨਾਂ ਦੀ ਲੜ ਰਹੇ ਹੈ ਕਾਰਵਾਈ ਕਰ ਰਹੇ ਹੈ ਇਹਨਾਂ ਦੀ ਕਾਰਵਾਈ ਸਫੀਸ਼ੀਐਂਟ ਹੈ ਸਾਡੀ ਨਾਲ ਉਹਦੇ ਹਾਈ ਕੋਰਟ ਦੇ ਵਕੀਲ ਹੈ ਨਾਲ ਲੋਅਰ ਕੋਰਟਾਂ ਦੇ ਵਕੀਲ ਨਾਲ ਸਫੀਸ਼ੀਐਂਟ ਕਰ ਰਹੇ ਸੀ ਉਹਦਾ ਸਫੀਸ਼ੀਐਂਟ ਹੈ ਉਹ ਤੋਂ ਸੀ ਠੀਕ ਚੱਲ ਰਹੀ ਹੈ ਕਾਨੂੰਨ ਦੇਖੋ ਜੇਕਰ ਜਿੱਤ ਕੇ ਘਰੇ ਜਾਂਦੇ ਜੀ ਉਸ ਤੋਂ ਬਾਅਦ ਜੇ ਕਿਸੇ ਦੇ ਕੇਸ ਰਹਿੰਦਾ ਤਾਂ ਉਹ ਵੀ ਲੜੋ ਵੀਰੇ ਉਹ ਜਿੱਤ ਕਾਦੀ ਹੋਈ ਜੇ ਕੇਸ ਰਹਿ ਗਿਆ ਬੜੀ ਕਾਮਨ ਗੱਲ ਦੀ ਹੈ ਨਾ ਬਹੁਤ ਸਿੰਪਲ ਗੱਲ ਆ ਕਿ ਹਰ ਜਿਹੜੇ ਹੁੰਦੇ ਆ ਅੰਦੋਲਨ ਹੁੰਦੇ ਅੰਦੋਲਨ ਪਰਚੇ ਹੁੰਦੇ ਆ ਜਦੋਂ ਅੰਦੋਲਨ ਨਿਬੜਦਾ ਪਰਚੇ ਨਿਬੜ ਜਾਂਦੇ ਹੈਗੇ ਆ ਸਿਆਸੀ ਕਿਸਮ ਦੇ ਪਰਚੇ ਆ ਕੋਈ ਸਾਡੇ ਤੇ ਪਹਿਲਾ ਪਰਚਾ ਨਹੀਂ ਹੈਗਾ ਗਾ ਔਰ ਸਾਰੇ ਕੇਸਾਂ ਚ ਅਸੀਂ ਬਰੀ ਨਹੀਂ ਹੋਏਗੇ ਬਹੁਤ ਮੈਨੂੰ ਜਵਾਬ ਦੇ ਲੈਂਦੇ ਪਲੀਜ਼ ਉਹ ਸਾਰੇ ਕੇਸ ਪਹਿਲੇ ਜਿੰਨੇ ਸਾਡੇ ਤੇ ਪਰਚੇ ਹੋਏ ਆ ਸਾਰੇ ਸਾਥੀ ਬੜੇ ਬਹੁਤ ਪਰਚੇ ਹੋਏ ਆ ਸਾਰੇ ਕੇਸ ਅਸੀਂ ਅਦਾਲਤਾਂ ਚ ਤਰੀਕਾਂ ਭੁਗਤ ਕੇ ਨਹੀਂ ਰੱਦ ਵੀ ਬਰੀ ਨਹੀਂ ਹੋਏਗੇ ਬਹੁਤ ਸਾਰੇ ਕੇਸ ਅੰਦੋਲਨ ਦੌਰਾਨ ਹੋਏ ਆ ਔਰ ਅੰਦੋਲਨ ਜਦੋਂ ਜਿੱਤੇ ਜਾਂਦੇ ਆ ਕੇਸ ਉਹ ਖਤਮ ਹੋ ਜਾਂਦੇ ਖਤਮ ਹੁੰਦੇ ਕੇਸ ਖਤਮ ਹੋਣੇ ਹੋਣੇ ਇਹ ਰਜਿੰਦਰ ਜੀ ਇਹ ਸਵਾਲ ਤਾਂ ਪੁੱਛਿਆ ਗਿਆ ਸੀ ਕਿਉਂਕਿ ਰਾਜੇਵਾਲ ਸਾਹਿਬ ਨੇ ਜਦੋਂ 30 ਜਨਵਰੀ ਮੇਰਾ ਪੀਸੀਸੀ ਉਸ ਕਿਹਾ ਸੀ ਉਹ ਨੌਜਵਾਨ ਭੜਕ ਕੇ ਗਏ ਸਾਡੇ ਨਹੀਂ ਸੀ ਇਹ ਸਟੇਟਮੈਂਟ ਤੋਂ ਬਾਅਦ ਕਿਉਂਕਿ ਨੌਜਵਾਨ ਨੂੰ ਕਿਤੇ ਡਰ ਹੈਗਾ ਕਿ ਜਥੇਬੰਦੀਆਂ ਜੇਕਰ ਵਾਪਸ ਹੋ ਗਏ ਸਾਡਾ ਕੇਸ ਨਹੀਂ ਲੜਿਆ ਜਾਣਾ ਉਹ ਨੌਜਵਾਨ ਡਰ ਦੇ ਲਿਹਾਜ਼ ਤੋਂ ਤੁਹਾਡੇ ਦੇਖੋ ਅਸੀਂ ਜਿਹੜੀ ਲੀਗਲ ਕਮੇਟੀ ਬਣਾਈ ਮੈਂ ਉਸ ਲੀਗਲ ਕਮੇਟੀ ਚ ਲੀਗਲ ਕਮੇਟੀ ਵੱਲੋਂ ਅਸੀਂ 3 ਪੀਸੀ ਕਰ ਚੁੱਕੇ ਸਾਰੀ ਡਿਟੇਲ ਅਸੀਂ ਲਗਾਤਾਰ ਦੇ ਰਹੇ ਹੈਗੇ ਆ 10 ਦੇ ਕਰੀਬ ਜ਼ਮਾਨਤਾਂ ਹੋ ਚੁੱਕੀਆਂ ਨੇ 5 ਜ਼ਮਾਨਤਾਂ ਲੱਗੀਆਂ ਨੇ ਉਹ ਅੱਜ ਭਲਕ ਜਿਹੜੀਆਂ ਹੋ ਜਾਣੀਆਂ ਨੇ ਜਿਨ੍ਹਾਂ ਦੇ ਉੱਪਰ 307 ਦੇ ਪਰਚੇ ਨਹੀਂ ਗਏ ਬਜ਼ੁਰਗ ਨੇ ਤੇ ਜਾਂ ਉਹ ਛੋਟੇ ਪਰਚੇ ਨੇ ਉਹਨਾਂ ਦੀਆਂ ਜ਼ਮਾਨਤਾਂ ਅਸੀਂ ਪਹਿਲਾਂ ਲਾ ਰਹੇ ਉਹ ਜ਼ਮਾਨਤਾਂ ਜਿਹੜੀਆਂ ਨੇ ਉਹ ਹੋ ਰਹੀਆਂ ਨੇ ਜਿੰਨੇ ਲੋਕ ਜੇਲ੍ਹ ਦੇ ਵਿੱਚ ਬੰਦ ਨੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਅਸੀਂ ਪਰਸੋਂ ਅਸੀਂ 2 ਲੱਖ ਰੁਪਇਆ ਜੇਲ੍ਹ ਦੇ ਵਿੱਚ ਉਹਨਾਂ ਦੇ ਸਾਰੇ ਖਰਚ ਵਾਸਤੇ ਜਿਹੜਾ ਹੈਗਾ ਉਹ ਦੇ ਕੇ ਆਏ ਆ ਜਿੰਨੇ ਟਰੈਕਟਰ ਜਿਹੜੇ ਹੈਗੇ ਆ ਉਹ ਮਿਸਿੰਗ ਨੇ ਜਾਂ ਪੰਜਾਬ ਦੇ ਵਿੱਚ ਤੇ ਹਰਿਆਣੇ 'ਚ ਬਹੁਤ ਸਾਰੇ ਲੋਕਾਂ ਨੂੰ ਨੋਟਸ ਜਾ ਰਹੇ ਹੈਗੇ ਆ ਤੇ ਉਹ ਅਸੀਂ ਜਿਹੜੀ 12 ਸੀਨੀਅਰ ਵਕੀਲਾਂ ਦਾ ਪੈਨਲ ਹੈਗਾ ਉਹਦੇ ਅੰਡਰ ਜਿਹੜੇ ਆ 150 ਦੇ ਕਰੀਬ ਜਿਹੜੇ ਹੋਰ ਵਕੀਲ ਕੰਮ ਕਰਦੇ ਨੇ ਉਹ ਅਸੀਂ ਜਿਹੜਾ ਨੋਟਸ ਆ ਰਿਹਾ ਕਿਉਂਕਿ 2 ਬੰਦੇ ਨੋਟਸ ਆਇਆ ਉਹ ਪੇਸ਼ ਹੋ ਗਏ ਉਹਨਾਂ ਦੀ ਅਰੈਸਟ ਪੈ ਗਈ ਨੋਟਸ ਅਸੀਂ ਕਿਹਾ ਵੀ ਸਾਡੇ ਕੋਲ ਆਓ ਕਿਸੇ ਨੂੰ ਪੇਸ਼ ਹੋਣ ਦੀ ਜ਼ਰੂਰ ਨਹੀਂ ਉਹਨਾਂ ਦੇ ਜਵਾਬ ਜਿਹੜੀ ਸਾਡੀ ਲੀਗਲ ਕਮੇਟੀ ਹੈਗੀ ਆ ਉਹ ਦੇਊਗੀ ਰਜਿੰਦਰ ਵੀਰ ਇਹਨਾਂ ਦੇ ਵਿੱਚ ਨੌਦੀਪ ਦਾ ਮਾਮਲਾ ਕਿੱਥੇ ਖੜਾ ਕਿਉਂਕਿ ਉਹਨੂੰ ਲੈ ਕੇ ਅਜੇ ਜਥੇਬੰਦੀਆਂ ਖੁੱਲ੍ਹ ਕੇ ਉਵੇਂ ਨਹੀਂ ਜਿਵੇਂ ਉਮੀਦ ਕੀਤੀ ਜਾ ਰਹੀ ਸੀ ਕਿ ਉਹ ਕੁੜੀ ਹੈ ਉੱਪਰ ਦੀ ਦਲਿਤ ਭਾਈਚਾਰੇ ਨਾਲ ਸੰਬੰਧ ਰੱਖਦੀ ਹੈ ਮਜ਼ਦੂਰ ਸੰਗਠਨਾਂ ਤੋਂ ਆਉਂਦੀ ਹੈ ਇਹ ਸਾਰੇ ਮਸਲੇ ਚਰਚਾ ਬਣਾ ਰਿਹਾ ਨੈਸ਼ਨਲ ਮੀਡੀਆ ਨੂੰ ਮੁੱਦੇ ਬਣਾ ਰਿਹਾ ਉੱਥੇ ਜਥੇਬੰਦੀਆਂ ਦੀ ਭੂਮਿਕਾ ਮੈਂ ਨਾ ਇਹਦੇ ਤੁਹਾਨੂੰ ਇੱਕ ਹੋਰ ਜਾਣਕਾਰੀ ਦਿੰਦਾ 21 ਜਨਵਰੀ ਨੂੰ ਜਦੋਂ ਇਹ ਰੂਟ ਬਾਰੇ ਪੁਲਿਸ ਨਾਲ ਗੱਲਬਾਤ ਹੋਈ ਸੀ ਤਾਂ ਸੋਨੀਪਤ ਦੇ ਜਿਹੜੇ ਐਸਪੀ ਰੰਧਾਵਾ ਉਹਨਾਂ ਦੇ ਨਾਲ ਮੈਂ ਤੇ ਡਾਕਟਰ ਦਰਸ਼ਨਪਾਲ ਹੋਰਾਂ ਨੇ ਗੱਲ ਕੀਤੀ ਸੀ ਅਸੀਂ ਕਿਹਾ ਵੀ ਉਹ ਸਾਡੀ ਕੁੜੀ ਆ ਉਹ ਨਜਾਇਜ਼ ਕੇਸ ਦਰਜ ਹੋਇਆ ਉਹਨਾਂ ਤੋਂ ਮਿਲਣ ਦਾ ਸਮਾਂ ਲਿਆ ਉਹ ਕਹਿੰਦੇ ਤੁਸੀਂ ਆ ਜਾਓ ਜੇ ਆਪਾਂ ਬੈਠ ਕੇ ਜਿਹੜੀ ਇਹ ਤਾਂ ਗੱਲ ਕਰ ਲਾਂਗੇ ਉਸ ਤੋਂ ਬਾਅਦ ਆਹ 26 ਵਾਲਾ ਮਾਮਲਾ ਬਣ ਗਿਆ ਹੈਗਾ ਉਸ ਤੋਂ ਬਾਅਦ ਇਹ ਜਿਹੜੇ ਮਤਲਬ ਸੋਸ਼ਲ ਮੀਡੀਆ ਰਾਹੀਂ ਉਹ ਮਾਮਲਾ ਚਰਚਾ 'ਚ ਆਇਆ ਜਿਨ੍ਹਾਂ ਨੂੰ ਹੁਣ ਪਤਾ ਲੱਗਾ ਉਹ ਮਾਮਲਾ ਤਾਂ ਉਦੋਂ ਪਹਿਲਾਂ ਦਾ ਹੈਗਾ ਔਰ ਉਹਦੇ 'ਚ ਅਸੀਂ ਇਹ ਸੋਚਿਆ ਹੋਇਆ ਸੀਗਾ ਵੀ ਉਹਨਾਂ ਦੀ ਜਿਹੜੀ ਹੈਗੀ ਮਦਦ ਕਰਨੀ ਹੈ ਹੁਣ ਵੀ ਜਿਹੜੀ ਸਾਡੀ ਲੀਗਲ ਕਮੇਟੀ ਹੈਗੀ ਉਹਨੇ ਸਾਨੂੰ ਇਹ ਪੁੱਛਿਆ ਅਸੀਂ ਕਿਹਾ ਵੀ ਹਾਂ ਉਹਦੀ ਅਸੀਂ ਜਿਹੜੀ ਕਾਨੂੰਨੀ ਮਦਦ ਕਰ ਸਕਦੇ ਹਾਂ ਮਦਦ ਕਰਨੀ ਹੈ ਕਰਨੀ ਹੈ ਜਾਂ ਕਰ ਰਹੇ ਹਾਂ ਦੇਖੋ ਬਹੁਤ ਸਾਰੇ ਬੰਦੇ ਆ ਜਿਹੜੇ ਉਹਨਾਂ ਨੇ ਮੰਨ ਲਓ ਹੁਣ ਇਹਦੇ 'ਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹਨੇ ਕਿਸੇ ਨੂੰ ਵਕੀਲ ਪ੍ਰੋਵਾਈਡ ਕਰਾ ਉਹਦੇ ਨਾਲ ਸਾਡੀ ਲੀਗਲ ਕਮੇਟੀ ਨੇ ਤਾਲਮੇਲ ਕੀਤਾ ਹੋਇਆ ਜਿਹਨੂੰ ਆਲਰੇਡੀ ਵਕੀਲ ਮਿਲਿਆ ਹੋਇਆ ਉਹ ਧੱਕੇ ਨਾਲ ਉੱਥੇ ਜਾਣ ਦੀ ਜ਼ਰੂਰਤ ਨਹੀਂ ਜਿਸ ਤਰ੍ਹਾਂ ਦੀ ਵੀ ਮਦਦ ਦੀ ਲੋੜ ਹੈਗੀ ਆ ਮੈਨੂੰ ਤਾਂ ਉਹਨਾਂ ਦੀ ਲੀਗਲ ਪੈਰਵਾਈ ਚੱਲ ਰਹੀ ਹੈਗੀ ਆ ਅਸੀਂ ਹਰ ਤਰੀਕੇ ਨਾਲ ਮਦਦ ਕਰਨ ਦੀ ਜ਼ਰੂਰਤ ਆ ਪਰ ਆਲਰੇਡੀ ਪੈਰਵਾਈ ਚੱਲ ਰਹੀ ਹੈਗੀ ਹਾਂਜੀ ਉਹ ਸੰਘਾ ਜੀ ਦਾ ਬਹਾਲ ਕਰਤੇ ਆ ਦੇਖੋ ਸੰਘਾ ਜੀ ਮੀਟਿੰਗ ਦੇ ਵਿੱਚ ਸੀਗਾ ਉਹਨਾਂ ਦੇ ਬੇਟੇ ਦਾ ਵਿਆਹ ਹੈਗਾ ਉਹਨਾਂ ਦਾ ਨੁਮਾਇੰਦਾ ਸੀਗਾ ਜਿੱਥੋਂ ਤੱਕ ਸਕੂਲ ਦੇ ਸੰਬੰਧਿਤ ਸਾਹਿਬ ਉਹ ਮੀਟਿੰਗ 'ਚ ਨਹੀਂ ਸੀਗੇ ਪਹਿਲਾਂ ਵੀ ਕਿਹਾ ਉਹ ਗੱਲ 26 ਜਨਵਰੀ ਨਾਲ ਸੰਬੰਧਿਤ ਨਹੀਂ ਜਿਹੜੀ ਨੂੰ ਆਪਾਂ ਵਾਰ ਵਾਰ 26 ਜਨਵਰੀ ਨਾਲ ਕਰਦੇ ਹਾਂ ਕੋਈ ਡਿਸਿਪਲਨ ਏਕਤਾ ਰੱਖਣ ਲਈ ਹੁੰਦਾ ਹੈਗਾ ਕੋਈ ਸਾਡੀ ਕਮੇਟੀ ਦੇ ਫੈਸਲੇ ਸੀ ਉਹਨਾਂ ਨੂੰ ਬੁਲਾ ਕੇ ਉਹਨਾਂ ਨਾਲ ਗੱਲ ਕਰਾਂਗੇ ਉਹਨਾਂ ਨੇ ਵੀ ਮੋਰਚੇ 'ਚ ਜਦੋਂ ਫੈਸਲਾ ਹੋਊਗਾ ਮੰਨ ਲਿਆ ਆ ਜਾਣਾ ਹੈਗਾ ਸਾਡੀ ਕੋਸ਼ਿਸ਼ ਹੈ ਅਸੀਂ ਇਸ ਮੋਰਚੇ ਦੇ ਦੌਰਾਨ ਸਾਰਿਆਂ ਨੂੰ ਇਕੱਠੇ ਰੱਖਣਾ ਸਰਕਾਰ ਦੇ ਨਾਲ ਮੈਂ ਤੁਹਾਨੂੰ ਇਹ ਕਹਿ ਰਿਹਾ ਅਸੀਂ 32 ਬੰਦੇ ਹਾਂ ਇੱਥੇ ਰਾਇ ਵੱਖ ਵੱਖ ਹੋ ਸਕਦੀ ਹੈ ਜਦੋਂ ਫੈਸਲਾ ਹੋ ਗਿਆ ਸਾਡਾ ਸਾਰਿਆਂ ਦਾ ਇੱਕ ਹੈ ਜੇ ਉਹ ਕਿਸੇ ਕੋਈ ਬੰਦੇ ਉਸ ਆਪਣੀ ਰਾਇ ਪ੍ਰਚਾਰਦੇ ਨੇ ਉਹ ਨਹੀਂ ਮੰਨਦੇ ਕਈ ਵਾਰ ਉਹਨਾਂ ਨੂੰ ਕਹਿਣਾ ਹੁੰਦਾ ਕੋਈ ਡਿਸਿਪਲਿਨ ਲਾਗੂ ਕਰਨਾ ਹੁੰਦਾ
और ਜਦੋਂ ਡਿਸਪਲਿਨ ਲਾਗੂ ਕਰਨ ਤੋਂ ਬਾਅਦ ਫਿਰ ਮੋਰਚੇ 'ਚ ਹੀ ਆ ਜਾਣਾ ਹੁੰਦਾ, ਥੋੜ੍ਹਾ ਵੀ ਉਹਨਾਂ ਨੂੰ ਕਿੱਥੋਂ ਕੱਢ ਦੇਣਾ ਹੈਗਾ। ਅਜੇ ਤੱਕ ਬਹਾਲ ਨਹੀਂ ਹੋਣਾ। ਉਹ ਨਹੀਂ, ਉਹ ਬਹਾਲ ਵਾਲੀ ਗੱਲ ਨਹੀਂ ਹੈ, ਅੱਜ ਉਹਦੀ ਰਿਪੋਰਟ ਆਈ ਹੈ ਕਮੇਟੀ ਦੀ, ਰਿਪੋਰਟ ਆ ਗਈ, ਰਿਪੋਰਟ ਮੀਟਿੰਗ 'ਚ ਰੱਖੀ ਗਈ, ਰਿਪੋਰਟ ਦੇ ਉੱਤੇ ਫੈਸਲਾ ਹੋ ਜਾਣਾ। ਅਸੀਂ ਤੁਹਾਡੀ ਪੀ ਸੀ ਦਾ 5 ਵਜੇ ਦਾ ਟਾਈਮ ਸੀ, ਅਸੀਂ ਅੱਗੇ ਦੀ ਤਰ੍ਹਾਂ ਨਹੀਂ ਤੇ ਵੀ ਤੁਹਾਨੂੰ 6:30-7 ਵਜੇ ਤੱਕ ਬਿਠਾ ਰੱਖਦੇ। ਉਹ ਸਾਡੇ ਏਜੰਡੇ ਹੋਰ ਵੀ ਨੇ, ਉਹ ਵੀ ਪੈਂਡ ਕਰਾਂਗੇ, ਕੱਲ ਨੂੰ ਵਿਚਾਰ ਲਾਂਗੇ। ਸਰ, ਦੋਨੋਂ ਕਿਸਾਨ ਜਥੇਬੰਦੀਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਉਗਰਾਹਾਂ ਦੇ ਵੱਲੋਂ ਜਿਹੜੀਆਂ ਇਹ ਰੈਲੀਆਂ ਕਹਿ ਲਓ ਜਾਂ ਮਹਾਂਪੰਚਾਇਤਾਂ ਕਹਿ ਲਓ, ਉਹਨਾਂ ਦੇ ਸ਼ਰੀਕਾਂ ਐਲਾਨ ਕਰ ਦਿੱਤੀਆਂ ਗਈਆਂ, ਜੇ ਉਹ ਸੰਯੁਕਤ ਕਿਸਾਨ ਮੋਰਚੇ ਦੇ ਇਸ ਫੈਸਲੇ ਤੋਂ ਬਾਅਦ ਵੀ ਉਹ ਕਰਦੇ ਨੇ ਤਾਂ ਮੋਰਚਾ ਕਿਸ ਤਰ੍ਹਾਂ ਦਾ ਫੈਸਲਾ ਲਊਗਾ? ਹਿੱਸਾ ਨਹੀਂ ਸਰ, ਦੇਖੋ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਨਹੀਂ ਅਸੀਂ ਕਰਕੇ ਦੱਸ ਰਹੇ ਤੁਹਾਨੂੰ, ਅਸੀਂ ਦੱਸ ਰਹੇ ਹਾਂ ਪੰਜਾਬ ਦੀਆਂ 32 ਕਿਸਾਨ ਜਥੇਬੰਦੀਆਂ ਦਾ, 32 ਦਾ ਉਹ ਹਿੱਸਾ ਨਹੀਂ, ਉਹ ਆਪਦਾ ਕਰਦੇ ਨੇ ਕਰਨ। ਜੇ ਸੰਯੁਕਤ ਮੋਰਚੇ 'ਚ ਕੋਈ ਫੈਸਲਾ ਹੋ ਗਿਆ ਨਾ ਕਰਨ ਦਾ, ਸੰਯੁਕਤ ਮੋਰਚਾ ਸਾਰੇ ਦੇਸ਼ ਦਾ ਕਰੂਗਾ, ਉਹ ਪੰਜਾਬ ਬਾਰੇ ਨਹੀਂ ਗੱਲਾਂ ਕਰੂਗਾ। ਨਹੀਂ ਹੋਊ ਯਾਰ, ਕੱਲੇ ਤੈਨੂੰ ਪਹਿਲਾਂ ਕਹਿ ਦਿੱਤੀ, ਕੱਲ ਨੂੰ ਅਸੀਂ 18 ਨੂੰ ਤਿਆਰੀ ਕਰ, ਜੇ ਕੱਲ ਨੂੰ ਅਸੀਂ ਜੇ ਕਰਾਂਗੇ ਤਾਂ 18 ਨੂੰ ਕਿਵੇਂ ਰੋਕਾਂਗੇ? ਉਹ ਪੰਚਾਇਤਾਂ ਵੱਲੋਂ ਜਾਂ ਕਾਸੇ ਵੱਲੋਂ ਕਰ ਰਹੇ, ਰੂਦੂ ਸਿੰਘ ਨਹੀਂ ਕਰ ਰਿਹਾ, ਸਾਡੀ ਉਹਨਾਂ ਨਾਲ ਗੱਲ ਹੋਈ ਆ, ਨਹੀਂ ਰੂਦੂ ਸਿੰਘ ਵੱਲੋਂ ਕਰ ਰਿਹਾ। ਦਿੱਲੀ ਦੇ ਵਿੱਚ, ਪੰਜਾਬ ਦੇ ਵਿੱਚ ਆਪਾਂ ਟ੍ਰੇਨਾਂ ਰੋਕਣੀਆਂ, ਦਿੱਲੀ ਜਾਂ ਹਰਿਆਣਾ ਦੇ ਵਿੱਚ ਵੀ ਟ੍ਰੇਨਾਂ ਰੋਕੀਆਂ ਜਾਣਗੀਆਂ। ਫੋਰਸ ਲਾ ਦਿੱਤੀ ਗਈ ਉਹਨਾਂ, ਦੇਖੋ ਉਹਨਾਂ ਨੇ ਆਪਣਾ ਪ੍ਰਬੰਧ ਕਰਿਆ, ਫੈਸਲਾ ਜਿਹੜਾ ਉਹ ਹੋਇਆ ਹੈ ਸੰਯੁਕਤ ਮੋਰਚੇ 'ਚ ਹੋਇਆ, ਸਾਰੇ ਦੇਸ਼ 'ਚ ਟ੍ਰੇਨਾਂ ਰੋਕਣ ਦਾ ਹੋਇਆ, ਉਹ ਸਾਰੇ ਦੇਖੋ ਗੱਲ ਤੁਸੀਂ ਸਮਝੋ, ਦੇਖੋ ਗੱਲ ਸਮਝੋ, ਅਸੀਂ ਦਿੱਲੀ 'ਚ ਬੈਠੇ ਅਸੀਂ ਟ੍ਰੇਨਾਂ ਰੋਕ ਸਕਦੇ ਹਾਂ, ਪਰ ਅਸੀਂ ਹਾਲਾਤਾਂ ਨੂੰ ਵੀ ਸਾਰਿਆਂ ਨੂੰ ਬਾਚ ਰਹੇ ਹਾਂ, ਏਦਾਂ ਦੀ ਗੱਲ ਹੁੰਦੀ ਹੈ। ਅਸੀਂ ਇਹ ਸਮਝਦੇ ਹਾਂ, ਇਸ ਗੱਲ ਨੂੰ ਜ਼ਬਰਦਸਤੀ ਆਪਾਂ ਕਿਸੇ ਮੂੰਹ 'ਚ ਨਾ ਪਾਈਏ, ਅਸੀਂ ਤਾਂ ਇਹ ਵੀ ਕਿਹਾ ਸੀ ਅਸੀਂ ਪਾਰਲੀਮੈਂਟ ਵੱਲ ਮਾਰਚ ਕਰਾਂਗੇ, ਪਾਰਲੀਮੈਂਟ ਵਿੱਚ ਮਾਰਚ ਕਰਾਂਗੇ, ਕਿਉਂਕਿ ਅਸੀਂ ਜ਼ਿੰਮੇਵਾਰ ਹਾਂ, ਅਸੀਂ ਜ਼ਿੰਮੇਵਾਰੀ ਅਸੀਂ ਜਿੱਥੇ ਬੈਠੇ ਹਾਂ ਜਿਹੜੇ ਬਾਰਡਰਾਂ ਤੇ ਉਹ ਜਾਣਗੀਆਂ ਤਾਂ ਦਿੱਲੀ ਚਾਟੋ ਕੋਈ ਨਹੀਂ, ਇੱਕ ਮਿੰਟ, ਚੱਕਰ ਜਾਮ ਵੇਲੇ ਦਿੱਲੀ ਨੂੰ ਬਾਹਰ ਰੱਖਿਆ ਗਿਆ ਸੀ, ਉੱਤਰ ਪ੍ਰਦੇਸ਼ ਨੂੰ ਬਾਹਰ, ਦਿੱਲੀ ਦੇ ਸਾਰੇ ਦਿੱਲੀ ਰੁਕੀ ਗਈ ਸਾਰੇ। ਤੁਹਾਡਾ ਜਿਹੜੇ ਅਕਾਲ ਹੈਗੇ ਪੂਰੇ ਦੇਸ਼ ਭਰ, ਹਰ ਸ਼ਹਿਰ ਹਰ ਕਸਬੇ ਤੁਸੀਂ ਆਖਿਆ, ਫਿਰ ਦਿੱਲੀ ਦੇਸ਼ ਦੀ ਰਾਜਧਾਨੀ ਹੈ, ਤਾਂ ਵਾਰ ਵਾਰ ਸਵਾਲ ਪੁੱਛ ਰਿਹਾ, ਕਨਫਿਊਜ਼ ਨਾ ਰਹੇ, ਦਿੱਲੀ ਦੇ ਅੰਦਰ ਵੀ ਰੋਕੇ ਜਾਣਗੀਆਂ ਰੇਲਾਂ ਜਾਂ ਦਿੱਲੀ ਤੋਂ ਬਾਹਰ? ਜਿੱਥੇ ਜਥੇਬੰਦੀਆਂ ਦੀ ਹੋਂਦ ਹੋਊ ਉੱਥੇ ਉੱਥੇ ਰੁਕਣੀਆਂ, ਕੋਈ ਰੈਗੂਲੇਸ਼ਨ ਨਹੀਂ ਹੈਗੀ, ਉੱਥੇ ਕਿਵੇਂ ਰੁਕਜੂ? ਜਿੱਥੇ ਕਿਸਾਨ ਜਥੇਬੰਦੀ ਜਿਹੜੇ ਮੁਲਕ ਦੇ ਖਿੱਤੇ 'ਚ ਹੈ ਹੀ ਨਹੀਂ, ਉੱਥੇ ਕਿੱਦਾਂ ਰੁਕ ਜੂਗੀ? ਤੁਹਾਡੇ ਸਵਾਲ 'ਚ ਸਵਾਲ ਹੈ, ਤੁਸੀਂ ਕਹਿ ਵੀ ਪੂਰੇ ਦੇਸ਼ ਵਿਆਪੀ ਜਿਹੜਾ ਇਹ ਚੱਕਾ ਜਾਮ ਹੋਊਗਾ ਰੇਲਾਂ ਦਾ, ਤੇ ਕੋਆਰਡੀਨੇਟ ਤੁਸੀਂ ਕਰ ਰਹੇ ਹੋਵੋਗੇ ਤੇਲੰਗਾਨਾ 'ਚ, ਕਰਨਾਟਕਾ 'ਚ, ਤ੍ਰਿਪੁਰਾ ਵੀ ਜਿੱਦਾਂ ਤੁਸੀਂ ਬੋਲਿਆ ਨਾ, ਉਹਨਾਂ ਸਟੇਟਾਂ ਦੇ ਕਿਸਾਨਾਂ ਨੂੰ ਤੁਸੀਂ ਕਿਵੇਂ ਕੋਆਰਡੀਨੇਟ ਕੀਤਾ ਇਸ ਜਾਮ ਨੂੰ ਸਫਲ ਬਣਾਉਣਾ? 470 ਜਥੇਬੰਦੀਆਂ ਦਾ ਸਾਡਾ ਮੋਰਚਾ, 70 ਜਥੇਬੰਦੀਆਂ, ਤੁਸੀਂ ਇਹ ਸਮਝੋ ਮਹਾਰਾਸ਼ਟਰ 'ਚੋਂ ਵੀ ਚੱਲ ਕੇ 1000 ਕਿਸਾਨ ਉੱਥੇ ਬੈਠਾ ਸ਼ਾਹਜਹਾਂਪੁਰ, ਤ੍ਰਿਪੁਰਾ 'ਚੋਂ ਕਿਸਾਨ ਉੱਥੇ ਬੈਠੇ ਹੈਗੇ, ਸਾਰੇ ਦੇਸ਼ ਦੇ ਵਿੱਚੋਂ ਕਿਸਾਨ ਹੈ, ਉਹਨਾਂ ਜਥੇਬੰਦੀਆਂ ਦੇ ਰਾਹੀਂ ਜਿਹੜੀਆਂ ਆਲ ਇੰਡੀਆ ਪੱਧਰ ਦੇ ਜਥੇਬੰਦੀਆਂ, ਜਿਹੜਿਆਂ ਦਾ ਮੋਰਚਾ 470 ਦਾ, ਉਹਨਾਂ ਨਾਲ ਜਦੋਂ ਸੰਪਰਕ 'ਚ ਉੱਥੇ ਤਿਆਰੀ ਕਰ ਰਹੇ ਹਾਂ, ਜਿਹੜੇ ਅਸੀਂ ਪਹਿਲਾਂ ਸੱਦੇ ਵੀ ਦਿੱਤੇ ਨੇ ਉਹਨਾਂ ਸਟੇਟਾਂ 'ਚ ਲਾਗੂ ਹੁੰਦੇ ਨੇ, ਜ਼ਿਲ੍ਹਿਆਂ 'ਚ, ਤਹਿਸੀਲਾਂ 'ਚ, ਉਹਨਾਂ ਦੀਆਂ ਸਟੇਟਾਂ ਦੇ ਵਿੱਚ, ਉਸੇ ਤਰੀਕੇ ਨਾਲ ਮੋਰਚੇ ਹੋਣਗੇ ਜਥੇਬੰਦੀਆਂ ਦੇ ਢਾਂਚਾ ਬਣਾ ਹੋਇਆ ਹੇਠਾਂ ਤੱਕ। ਦਿੱਲੀ ਦੇ ਵਿੱਚ ਤਾਂ 26 ਜਨਵਰੀ ਵੇਲੇ ਵੀ ਜਥੇਬੰਦੀਆਂ ਸੀ, 26 ਤਰੀਕ ਨੂੰ ਤਾਂ ਪ੍ਰੋਗਰਾਮ ਹੋਏ ਨਾ, 26 ਤਰੀਕ ਨੂੰ ਤਾਂ ਆਊਟਰ ਰਿੰਗ ਰੋਡ ਤੇ ਵੀ ਜਾਇਆ ਗਿਆ, ਤੁਹਾਡੇ ਨਿਸ਼ਚਿਤ ਪ੍ਰੋਗਰਾਮ ਤੇ ਵੀ ਜਾਇਆ ਗਿਆ, ਉਦੋਂ ਵੀ ਤਾਂ ਹੋਇਆ ਨਾ, ਉਦੋਂ ਤਾਂ ਜਥੇਬੰਦੀਆਂ ਦਿੱਲੀ ਦੇ ਵਿੱਚ ਹੈ ਨਹੀਂ, ਉਹ ਪੂਰੇ ਦੇਸ਼ ਦਾ ਇੱਕੋ ਪ੍ਰੋਗਰਾਮ ਸੀ, ਇਹ ਲੋਕਲ ਪ੍ਰੋਗਰਾਮ, ਉਦੋਂ ਸੱਦਾ ਹੀ ਗੱਲ ਪ੍ਰੋਗਰਾਮ ਦਿੱਲੀ ਦੇ ਵਿੱਚ ਮੈਟਰੋ ਚੱਲਦੀ ਹੈ, ਤੁਸੀਂ ਰੇਲਵੇ ਨੂੰ ਇਉਂ ਕਿਉਂ ਦੇਖਦੇ ਹੋ? ਇੱਕ ਸਟੇਟ 'ਚੋਂ ਦੂਜੀ ਸਟੇਟ ਦੇ ਵਿੱਚ ਜਾਣਾ ਕਿ ਜੇ ਮਤਲਬ ਦਿੱਲੀ 'ਚੋਂ ਨਾ ਕਿਤੇ ਹਰਿਆਣੇ 'ਚੋਂ ਲੰਘ ਜਾਓ, ਹਰਿਆਣੇ 'ਚੋਂ ਨਾ ਕੀ ਪੰਜਾਬ 'ਚੋਂ ਨਾ ਕੀ, ਕਿਤੇ ਨਹੀਂ ਜਾਊਗਾ ਕੋਈ, ਫੋਰਸ ਲਾਤੀ ਹਰਿਆਣੇ 'ਚ, ਜਦੋਂ ਮੁੱਖ ਮੰਤਰੀ ਨੇ ਆਉਣਾ ਸੀ ਫੋਰਸ ਉਦੋਂ ਵੀ ਲਾਤੀ ਸੀ, ਲੋਕ ਹਰਿਆਣੇ ਦੇ ਕਿਸਾਨ ਕਹਿੰਦੇ ਤੇ ਮੁੱਖ ਮੰਤਰੀ ਦਾ ਫੰਕਸ਼ਨ ਨਹੀਂ ਹੋਣ ਦੇਣਾ, ਉੱਥੋਂ ਦੀ ਬੀਜੇਪੀ ਕਹਿੰਦੀ ਸੀ ਕਰਾਉਣਾ ਹੈ, ਲੋਕਲ ਹੋਰ ਲੋਕਾਂ ਨੂੰ ਇਕੱਠੇ ਕਰਕੇ ਤੇ ਫੋਰਸ ਉਦੋਂ ਵੀ ਲਾਤੀ ਸੀ, ਪਰ ਉਹ ਫੰਕਸ਼ਨ ਹੋਇਆ ਨਹੀਂ ਸੀਗਾ, ਫੋਰਸ ਹੁਣ ਵੀ ਲਾਤੀ, ਉਹਨਾਂ ਨੇ ਹੋਰ ਥਾਵੇਂ ਵੀ ਲਾਉਣੀ ਹੈ, ਕਿਸਾਨਾਂ ਨੇ ਆਪਣਾ ਪ੍ਰੋਗਰਾਮ ਲਗਾ ਕੇ ਉਹਦਾ ਰੋਸ ਜ਼ਾਹਰ ਕਰਨਾ, ਟ੍ਰੈਫਿਕ ਰੋਕਣੀ। ਮਹਿਲਾਵਾਂ ਵੀ ਰੋਕਿਆ ਗਿਆ, ਸੋ ਇਹ ਸਵਾਲ ਤੁਹਾਡੇ ਤੱਕ ਪਹੁੰਚਾਉਣਾ ਇਸ ਲਈ ਜ਼ਰੂਰੀ ਹੈ ਕਿ ਉੱਥੇ ਕੋਈ ਨਾ ਕੋਈ ਅਗਵਾਈ ਕਰਦਾ ਹੋ।
देखो स्टेटा दे विच फैसला उन्होंने स्टेटा ने ले लेना भी कितने कितने रोकना है उन्होंने सारा इतों तो नहीं जाके कहना भी यह स्टेट से इतने रोकने ने रेलवे रोकनी है उन्होंने स्टेटा की लीडरशिप की जिम्मेवारी है भी कितने कितने रोकणगे उत्थे उत्थे उन्होंने लीडरशिप ने जाना पहला क्या है सी बूटा सिंह ने कहा जरूरी नहीं भी असं जाके उत्थे रोकने हेठा ढांचा जथेबंद बैठे ने पहला तो तैयारी करी हुई है उन्होंने उत्थे रोकना है निखेधी करते हैं टूल किट की आ प्लानिंग एजिटेशन की जो असि कहे भी 18 नू चक्का जाम करना 20 नू आ करना 23 नू आ करना 24 नू आ करना प्लानिंग करन नू किदां कोई तुसीं गलत कह सकदे हैगे ओ सरकार असल दे विच की आ कि जिहड़ी भी साडी हमायत दे विच लोक ने उन्हां नू दबाउणा चाहुंदी हैगी आ ते असीं उस गिरफ्तारी दी डटवीं विरोधता करदे आ बिल्कुल जी हर तरह की मदद करांगे उहदे खिलाफ प्रोटेस्ट भी आखिरी सवाल है जी सानूं इह दस्स दिओ कि गैर रस्मी सद्दे जथेबंदियां कोल कहिंदे बहुत आ रहे ने विचोले भी सरकार दे संपर्क कर रहे रस्मी सद्दा कदों आ रिहा देखो हजे तक तो जी साडे कोले रस्मी सद्दे दा जे किहड़े गैर रस्मी ने उन्हां नू किसे ने नहीं मनना ते ना ही कोई विचोलिआं वाली आ सो तुसीं बाहर इस गल ते रहो तुहाडे ते राही साडा मोर्चे की कामयाबी हो रही है असीं सारियां जथेबंदियां संयुक्त मोर्चा इस गल ते इक मुठ है असीं किसान है किसानां दे मसलिआं ते तीन कानूनां ते रद्द कराउण लई MSP नू कानूनी जामा पहनाउण लई आया उहनू मोर्चे दे उत्ते इहनां नू हल करा के जावांगे और कोई ढिल मठ नहीं देते करांगे किसी के दबा थले फैसले नू मन के जेड़ा कोई रोकूगा लड़ाई लड़दा ओदे असीं जिम्मेवार आ जेड़ा साडे फैसले नू नहीं मनदा अपने तौर ते करदा ओदी अपनी ओह है जिहड़ी सब्बी नाल जोड़दे आ असीं वार वार कहिंदे रहे आ मोर्चा साडा पुरअमन है पुरअमन रखना है पुरअमन रहूगा इहदी सफलता ही पुरअमन है ਅਸੀਂ ਨੌਜਵਾਨਾਂ ਚ ਆ ਕੇ ਆਏ ਆ ਜਿੰਨੇ ਕਿ ਅਸੀਂ ਨੌਜਵਾਨਾਂ